जस टीवी वेख रहे तमाम दर्शकों का स्वागत है। मैं हाँ गगनदीप चौहान, तुम वेख रहे हो टू द पॉइंट। टू द पॉइंट के अज गल करांगे एक बयान के उत्ते, वो बयान जिहड़ा साबका मुख्यमंत्री प्रकाश सिंह बादल ने दिता है, और उस बयान तो बाद एक नवी बहस शुरू होंदी है। लगातार कई बार इस बारे चर्चा हो चुकी है, कई बार वख-वख पार्टियां आपो अपनी राय इस बयान बारे दे चुकिया ने, मुद्दे बारे तमाम गल्लां कर चुकिया ने। हर कोई हक विच बोलदा है, हक विच उदों बोलदे है जदों वजारत विच नहीं होंदे, जदों वजारत तो बाहर होंदे, जदों वजारत विच आ जांदे तां इस मुद्दे ते बोलण तो गुरेज करदे है। अजे ही समझण दी कोशिश करांगे कि सियासी पार्टियां जिहड़ी वादे करदियां ने उह वादे निभाउण दे लई कि कोई कानून होना चाहिए। जे वो सरकार वो गल्ला ना करे तो वो सरकार नू डिसमिस करे। वादे निभाने की कानून होना चाहिए इस मुद्दे पर अस चर्चा कर रहे हैं। क्यों चर्चा करनी पै रही है? साबका मुख्यमंत्री प्रकाश सिंह बादल ने बयान दिता है, कहा है कि चोणा ते बजट विच किए गए वादियां दे लई कानून बनाया जाए, सूबा ते केंद्र सरकारां ये वादे पूरे करन। बेशक वो चोणा दौरान कर दिया ने या बजट दौरान जिहड़े वादे कर दिया ने, वादे जेकर वफा नहीं कर दिया तो ये सरकारां जिहड़ियां ने इन्हां नू बरखास्त कर दिया जाए। तो पिछले कुछ समय में लगातार अजिहे बयान प्रकाश सिंह बादल ने दिए है, साबका मुख्यमंत्री ने अजिहे बयान दिए है, की कहा है इस बयान के विचे तुहानू सुना दिंदे हां। अखीर च मैं यह कहूँगा कि जेड़ा बजट च कोई सरकार कह दे जां मैनीफेस्टो लिख के दे दे, जे वो सरकार वो गल्लां ना करे तो वो सरकार नू डिसमिस करना चाहिए, भावें सेंटर दी होवे भावें सूबे, भावें सेंटर की होवे भावें स्टेट की होवे, दोवां सरकारां ते इशारा हो रहा। सब दे विचाले वड्डा सवाल यही, साबका मुख्यमंत्री बादल ने चोण अते बजट दे वादियां ते किस लई बयान दिता है, किहड़ी सरकार दे लई उह बयान देना चाह रहे हैं? क्योंकि केंद्र विच अकाली दल भाईवाल है, केंद्र की सरकार विच सूबे विच कांग्रेस की सरकार है, कई सारे सूबे अजिहे ने जिथे बीजेपी की सरकार है, कई सारे सूबे अजिहे ने जिथे दोवां की कोई सरकार नहीं हैगी, होरना पार्टियां सरकार है। किसनों कहना चाह रहे ने प्रकाश सिंह बादल, समझण की कोशिश करांगे। साडे नाल खास मेहमान मौजूद ने, उन्हां दे नाल थोड़ा तारुफ करवा दिंदे हां। साडे नाल सुरेंद्रपाल सिंह टीना साहब कांग्रेस पार्टी तो मौजूद ने, टीना साहब बहुत बहुत स्वागत थोड़ा इस चर्चा के। साडे नाल हरजीत सिंह ग्रेवाल साहब बीजेपी के प्रतिनिधि वजों मौजूद ने, ग्रेवाल साहब बहुत बहुत स्वागत थोड़ा इस चर्चा के। नरदेव सिंह अकड़ी साहब साडे नाल श्रोमणी अकाली दल तो मौजूद ने, अकड़ी साहब बहुत बहुत स्वागत थोड़ा इस चर्चा के। जसतेज सिंह साडे नाल आम आदमी पार्टी तो मौजूद ने, जसतेज बहुत बहुत स्वागत है थोड़ा इस चर्चा के। सीनियर जर्नलिस्ट मदनदीप साडे नाल मौजूद ने इस चर्चा के, मदनदीप बहुत बहुत स्वागत थोड़ा इस चर्चा के। ग्रेवाल साहब भाईवाल ने प्रकाश सिंह बादल कह रहे ने जिहड़ी सरकार वादे पूरे ना करे, चोण मैनीफेस्टो दे वादे पूरे ना करे या बजट दे वादे पूरे ना करे उसनू बरखास्त कर देना चाहिए। ये कल ही बजट आया, अज इदां दा बयान आया, थोड़े वल इशारा कर रहे हैं? नहीं, साडे वल कोई इशारा नहीं कर रहे, केंद्र विच थोड़ी सरकार नहीं है। नहीं, जिहड़े भी वादे किए हैं असीं पूरे कर रहे हैं जी, उहदे च कोई कमी नहीं छड्डी। ईवन स्वामीनाथन दी रिपोर्ट दे बारे सी, वो भी डॉक्टर स्वामीनाथन ने खुद कहा कि बीजेपी मेरी जो रिपोर्ट है उस तरफ बढ़ रही है, पर बीजेपी हलफनामा दे रही है। अकड़ी साहब, बीजेपी हलफनामा दे रही है सुप्रीम कोर्ट विच, के तो लागू ही नहीं हो सकता, सरकार ने दस्तावेज देता। नहीं नहीं, सरकार नु अपनी अकड़ी साहब स्ट्रेंथन करनी हुंदी है। बादल साहब ये केंद्र लई कह रहे सीगे, सूबे लई कह रहे सीगे, केंद्र लई कह रहे सीगे? चौहान साहब दोवां दी गल कर रहे सी। सरदार प्रकाश सिंह बादल, हां जी, राजनीति दी इक संस्था है, जिहनू यूनिवर्सिटी कह लईए वो भी छोटी गल नहीं है। उन्होंने जहन च कोई गल आई होगी, उन्होंने वर्तारा पिछले समय से देखिया, दिल्ली पंजाब बाकी अदर स्टेट दे विच जो कुछ चोन मनोरथ पत्रां च कहा जाता है, सरकारां बनन तो बाद अनडिट किया जाता है, केंद्र ने भी नहीं किया। देखो केंद्र की जितों तक गल आ, अकाली बजट आया वो दे च बहुत कुछ ऐसे मुद्दे है, जिहड़ी गल बादल साहब की चिंता है वो किसानां दी भी गल करदे आ, व्यापारियों की भी गल करदे आ। 2018 विच बादल साहब कह रहे 2019 विच चोण होनी है। गगनदीप जी गल हुई है, बादल साहब ने जो गल कहा है वो केंद्र दे बजट ते किंतु नहीं कहा, उन्होंने गल चोन मनोरथ पत्र दी गल कही है। तुसीं ये देख लो कि जिहड़े लोक सभा वेले बजट दी भी कही है, बजट दी मैं उही गल मेन आंदी है वी चोन मनोरथ पत्र जो वायदे किए जाने लोगों नाल, उन्हां ते बंदे पार्टी नूं खड़े उतरना चाहिए, खरे उतरना चाहिए, जे नहीं खरे उतरते तो कानून ऐसा स्थापित होना चाहिए कि उत्ते कार्रवाई की जा सके। तो मैं समझदा कि सारिया पोलीटिकल पार्टियां इस बयान की प्रशंसा करनी चाहिए है और समर्थन करना चाहिए, जे असी सही भारत सिरजना, नहीं राजनीति इदा ही चलती रहेगी जो दिल्ली च हो गया पंजाब च हो गया होनी चाहिए, सब कुछ होना चाहिए। सुरेंद्रपाल सिंह टिना साहब, थोड़ी सरकार ने 31 जनवरी 2018 एक किस्त जारी करनी सी, कर्जा मुआफी की दूजी किस्त, खुद सीएम ने कहा सीगा और ये वादा भी है चोन मैनीफेस्टो का, की इशारा थोड़े वाल है? देखो जी, इशारे तो बहुत किए ने, हूँ इशारा मैं सिर्फ एक कहंगा, बादल साहब का इशारा है बिल्कुल मोदी साहब वाले है
क्योंकि मोदी साहब जो सरकार बना रहे थे उन्होंने कहा कि इनकम टैक्स और इनकम टैक्स और सर्विस टैक्स मैं खत्म कर दूंगा और होर भी छड्डो अज अकाली अज कांग्रेस अपना बीजेपी नू अखीरले साल विच किसानां दी याद आ गई ते असी तां पहले 6 महीनां च किसानां पिछे च लग पए नाल उहनां दे एक किश दित्ती मंदा मैं किश दित्ती कैप्टन साहब ने एक मिनट अज तुसीं एक होर अज दी भी न्यूज़ लेटर सुन लो 128 करोड़ या अराउंड 150 करोड़ पेंशन रिलीज करते हैं। देखो सरकार वास्ते कल्ला एक वर्ग नहीं होता सारे वर्ग सारे वर्ग ने वैसे बयान देता ठीक है नहीं जसदेव सिंह जी कोई पैसा आम आदमी पार्टी ने भी कई सारे वादे किए 70 पॉइंट सिगे दिल्ली दे जेड़ा डॉक्यूमेंट सिगा दिल्ली डॉक्यूमेंट की ए आम आदमी पार्टी दी सरकार वाली इशारा है आम आदमी पार्टी वाल इशारा जे होवे तां वधिया गल है सगों असी असी वेलकम करांगे जे ओ कोई कंपेयर ही कर लैन आम आदमी पार्टी दे 3 साल दा जेड़ा कम है ओनू अपने 5 साल नाल कंपेयर कर लैन इन्हां दे अपने 10 साल नाल सॉरी 5 भी छड्डो ओ दिल्ली दे लोग सारा कुछ बोल रहे हैं मौका मिलेगा तुसी थोड़ी भी बारी आएगी नहीं नहीं जस्टिस सो बेसिकली इशारा तो जिन्ने मर्जी करी जान जो बंदा सरकार च नहीं हुंदा तो बहुत चंगे लगते हैं इहो जी स्टेटमेंट्स पर जे अपने उन्होंने पिछले 10 साल का कामकाज देखिए उन्होंने जिहड़ी मोस्टली उन्होंने इंप्लीमेंट की पॉलिसीज दो या तीन उन्होंने जिहड़ी स्कीम लैके आई 2016 च लैके आए जो 2017 दे विच इलेक्शन सीगे अब जो रूलिंग च सीगे मतलब यानी तुसी बहुत ज्यादा काम किया है बादल साहब ने काम नहीं किया जिस इसलिए थोड़े वाली इशारा नहीं हैगा मदनदीप जी काम बहुत ज्यादा वाली गल नहीं है नहीं है हजे एनन वाला तो फिर भी बहुत ज्यादा सारी पार्टियां वाली इशारा है ही नहींगा ये फिर प्रकाश सिंह बादल ने इतना बड़ा बयान क्यों देता फिर नहीं देखो बयान बहुत इंपॉर्टेंट है पर आपां जिहड़ा हैगा ना आपां बोधी तो फड़ रहे हैं जड़ नूं नहीं आपां लै रहे बेसिकली बजट दी जिहड़ी जड़ आ उह मैनीफेस्टो है जे मैनीफेस्टो लागू कीता जांदा है ठीक मिसाल दे तौर ते बादल साहब देखो पंजाब दी धरती तो पॉलिटिक्स कर रहे हैं बेशक भारत दी सियासत दे विच उन्हां दा बड़ा वड्डा कद है उन्हां दी गल नूं इग्नोर नहीं कीता जा सकता पर उन्हां दा जिहड़ा मेन जिहड़ा टारगेट आ उह पंजाब है पंजाब इस करके हैगा क्योंकि कैप्टन अमरिंदर सिंह चोण वादियां दे मुद्दे उत्ते फसे होए आ इस वेले ते बादल साहब याद करवा रहे आ ते जदों बजट की गल आई तो उन्होंने बजट उत्ते भी ये गल कही है कि बजट में भी उस तरह लागू करना चाहिए जो वादे बजट के किए गए आ तरमीम रखी गई जे वो मुद्दा लिया गया बजट में तो बजट में भी लागू करना चाहिए पर इतने मैनीफेस्टो की गल बहुत इंपॉर्टेंट है क्योंकि कांग्रेस ने लगभग जोड़ा है 120 सफ़िया का मैनीफेस्टो दिता से जिदे काफ़ी इंपॉर्टेंट उन्हें मुद्दे रखे से कि 30 दिन मैं नशे खत्म कर देंगे जो साड़ी सरकार आँदी है तो किसानों के सारे कर्ज मुआफ कर देंगे ठीक है पीएचडी तक लड़कियों नूं मुफ्त पढ़ाई करवाई जाएगी मोबाइल दिते जाणगे रुजगार जिहड़े हैगे आ वी इन्ना रुजगार जिहड़ा हैगा सी उह देंगे सो इस तरह के जिहड़े हाउसिंग स्कीम सी अनुसूचित जातियां लई इह जिहड़े मुद्दे सी उन्हां दे विचों देखो हुण तक इह पूरी तरह असफल रहे आ तुसीं गल कर रहे सी पेंशन स्कीम दी कांग्रेस ने पेंशन स्कीम वधा के ते मेरा ख्याल है भी 1500 रुपए करन दा वादा कीता सी कि किन्ना कीता सी 2500 रुपए वधा के रिलीज करता 128 समथिंग पर नहीं 2500 रुपए दा वादा कीता सी ओ कीता ओ वादा नहीं क्योंकि जमीनी हकीकत यह आ कि पंजाब के खजाने की बहुत बुरी हालत आ और वार बार वित्त मंत्री मुख्यमंत्री खुद ये गल कह भी चुके हैं कि सानू पर मदन जी एक सवाल इतने है कि यह इकला स्टेट से नहीं जो क्योंकि स्टेट से जो पहला प्रकाश सिंह बादल ने बयान दिता सीगा ਉਸ ਦਿਨ ਪਹਿਲਾਂ ਵੀ ਇਦਾਂ ਦੀ ਬਿਆਨ ਦਿੱਤਾ ਸੀ ਉਦੋਂ ਸਟੇਟ ਤੇ ਡਾਇਰੈਕਟ ਅਟੈਕ ਸੀ ਤੁਸੀਂ ਤੁਸੀਂ ਇਸ ਵਾਰ ਸਟੇਟ ਔਰ ਸੈਂਟਰ ਦੋਵਾਂ ਨੂੰ ਕਿਹਾ ਗਿਆ ਤੁਸੀਂ ਤੁਸੀਂ ਇਸ ਗੱਲ ਨੂੰ ਯਾਦ ਸਰਕਾਰ ਕੋਈ ਵੀ ਹੋਵੇ ਤੁਸੀਂ ਇਸ ਗੱਲ ਨੂੰ ਯਾਦ ਕਰੋ ਕਿ ਚੋਣ ਕਮਿਸ਼ਨ ਕੋਲ ਵੀ ਇਹ ਗੱਲ ਗਈ ਸੀ ਜਿਹੜਾ ਭਾਰਤੀ ਚੋਣ ਕਮਿਸ਼ਨ ਆ ਉਹਦੇ ਤੱਕ ਵੀ ਗੱਲ ਕਹੀ ਸੀ ਕਿ ਚੋਣ ਮੈਨੀਫੈਸਟੋ ਨੂੰ ਜਿਹੜਾ ਹੈ ਉਹ ਕਾਨੂੰਨੀ ਡਾਕੂਮੈਂਟ ਬਣਾਇਆ ਜਾਵੇ ਤੇ ਚੋਣ ਕਮਿਸ਼ਨ ਨੇ ਇਹ ਮੁੱਦਾ ਇਸ ਕਰਕੇ ਬਹੁਤਾ ਸੀਰੀਅਸ ਨਹੀਂ ਸੀ ਲਿਆ ਕਿਉਂਕਿ ਉਹਦੀ ਜੁਰੀਡਿਕਸ਼ਨ 'ਚ ਨਹੀਂ ਹੈਗਾ ਇਹ ਇਹ ਪਾਰਲੀਮੈਂਟ 'ਚ ਆਏਗਾ ਪਾਰਲੀਮੈਂਟ 'ਚ ਕਾਨੂੰਨ ਬਣੇਗਾ ਉਸ ਤੋਂ ਬਾਅਦ ਜਾ ਕੇ ਦੇਸ਼ ਦੇ ਵਿੱਚ ਲਾਗੂ ਹੋਏਗਾ ਫਿਰ ਚੋਣ ਕਮਿਸ਼ਨ ਕੋਲ ਜਾਏਗਾ ਕਮਿਸ਼ਨ ਤਾਂ ਆਪਣੇ ਆਪ 'ਚ ਇੱਕ ਸਰਕਾਰ ਦੀ ਉਹ ਬ੍ਰਾਂਚ ਹੈ ਜਿਹਨੇ ਸਰਕਾਰ ਦੇ ਕਾਨੂੰਨ ਨੂੰ ਲਾਗੂ ਕਰਨਾ ਹੁੰਦਾ ਹੈ ਹੁਣ ਮਾਮਲਾ ਇਹ ਆ ਇਹ ਇਸ਼ੂ ਬਹੁਤ ਗੰਭੀਰ ਹੈ ਇਹ ਕਿਉਂਕਿ ਧੋਖਾ ਦਿੱਤਾ ਜਾਂਦਾ ਹੈ ਲੋਕਾਂ ਨਾਲ ਵੋਟ ਬਟੋਰਨ ਵਾਸਤੇ ਸਿਆਸੀ ਪਾਰਟੀਆਂ ਸਾਰੀਆਂ ਧੋਖਾ ਦਿੰਦੀਆਂ ਅਕਾਲੀ ਦਲ ਨੇ ਵੀ ਧੋਖਾ ਦਿੱਤਾ ਆ ਆਮ ਆਦਮੀ ਪਾਰਟੀ ਨੇ ਵੀ ਧੋਖਾ ਦਿੱਤਾ ਕਾਂਗਰਸ ਨੇ ਵੀ ਜਿੰਨੀਆਂ ਵੀ ਮਤਲਬ ਹਿੰਦੁਸਤਾਨ ਦੇ ਵਿੱਚ ਸਿਆਸੀ ਪਾਰਟੀਆਂ ਹੈਗੀਆਂ ਚੋਣ ਸੁਧਾਰ ਜਿਹੜੇ ਹੈਗੇ ਆ ਚੋਣ ਸੁਧਾਰਾਂ ਦੇ ਵਿੱਚ ਇਹਨੂੰ ਮੁੱਖ ਮੁੱਦਾ ਬਣਾਉਣਾ ਚਾਹੀਦਾ
ਧੋਖਾ ਕਦੋਂ ਬੰਦ ਹੋਏਗਾ ਔਰ ਇਹ ਕਾਨੂੰਨੀ ਦਸਤਾਵੇਜ਼ ਕਦੋਂ ਬਣੇਗਾ? ਕਿਹੜੀ ਪਾਰਟੀ ਉਹ ਦਮ ਦਿਖਾਏਗੀ ਜਿਹੜਾ ਇਸ ਕਾਨੂੰਨ ਨੂੰ ਲਾਗੂ ਕਰ ਸਕੇ, ਇਸ ਕਾਨੂੰਨ ਨੂੰ ਬਣਾ ਸਕੇ? ਕੇਂਦਰ ਵਿੱਚ ਵੀ ਬਹੁਮਤ ਸਾਰੀਆਂ ਪਾਰਟੀਆਂ ਜਿਹੜੀ ਵਜ਼ਾਰਤ ਵਿੱਚ ਬੈਠੀਆਂ ਨੇ ਬਹੁਮਤ ਹੈਗਾ, ਸੂਬੇ 'ਚ ਗੱਲ ਕਰੀਏ ਤਾਂ ਸੂਬੇ 'ਚ ਵੀ ਬਹੁਮਤ ਹੈਗਾ, ਵੱਡਾ ਬਹੁਮਤ ਹੈ। ਕੋਈ ਇੰਨੀ ਹਿੰਮਤ ਦਿਖਾਏਗਾ ਕਿ ਇਸ ਨੂੰ ਕਾਨੂੰਨ ਬਣਾ ਸਕੇ? ਇੱਕ ਛੋਟਾ ਜਿਹਾ ਬ੍ਰੇਕ, ਛੇਤੀ ਵਾਪਸ ਆ ਰਹੇ ਹਾਂ। ਸਾਬਕਾ ਮੁੱਖ ਮੰਤਰੀ ਬਾਦਲ ਨੇ ਚੋਣ ਅਤੇ ਬਜਟ 'ਤੇ ਵਾਅਦਿਆਂ 'ਤੇ ਕਿਸ ਲਈ ਇਹ ਬਿਆਨ ਦਿੱਤਾ ਹੈ, ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਵਾਲ ਇਹ ਹੈ ਕਿ ਚੋਣ ਮੈਨੀਫੈਸਟੋ ਨੂੰ ਦਸਤਾਵੇਜ਼ ਬਣਾਉਣ ਦੇ ਲਈ ਕਾਨੂੰਨ ਕਿਹੜੀ ਪਾਰਟੀ ਬਣਾਏਗੀ? ਬੀਜੇਪੀ ਦੀ ਸਰਕਾਰ ਸੈਂਟਰ ਵਿੱਚ ਹੈਗੀ ਹੈ, ਬਹੁਮਤ ਬਹੁਤ ਵੱਡਾ ਹੈਗਾ ਔਰ ਜ਼ਿਆਦਾਤਰ ਸੂਬਿਆਂ ਵਿੱਚ ਹੀ ਬੀਜੇਪੀ ਦੀ ਸਰਕਾਰ ਹੈ। ਗਰੇਵਾਲ ਸਾਹਿਬ, ਬੀਜੇਪੀ ਇਹ ਕੋਸ਼ਿਸ਼ ਕਰੇਗੀ? ਮੈਂ ਪਹਿਲਾਂ ਤਾਂ ਇੱਕ ਚੀਜ਼ ਹੋਰ ਕਹਿਣੀ ਹੈ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਚੋਣਾਂ ਆਈਆਂ, ਅਸੀਂ ਵੀ ਇਹਨਾਂ ਕੋਲ ਗਏ ਸੀ, ਅਸੀਂ ਕਿਹਾ ਜੀ ਅਸੀਂ ਵੀ ਬਾਕੀ ਸਾਰੀਆਂ ਪਾਰਟੀਆਂ ਨੇ ਕਿਸਾਨਾਂ ਦਾ ਕਰਜ਼ ਮੁਆਫੀ ਦੀ ਗੱਲ ਕੀਤੀ ਆ, ਆਮ ਆਦਮੀ ਨੇ ਵੀ ਕੀਤੀ, ਕਾਂਗਰਸ ਨੇ ਵੀ ਕੀਤੀ, ਅਸੀਂ ਵੀ ਆਪਣੇ ਮੈਨੀਫੈਸਟੋ 'ਚ ਕਰ ਦਈਏ। ਉਹ ਕਹਿਣ ਲੱਗੇ ਵੀ ਦੇਖੋ ਮੈਂ ਲੋਕਾਂ 'ਚ ਜਾਣਾ ਹੁੰਦਾ, ਆਪਾਂ ਕਰਜ਼ ਮੁਆਫੀ ਨਹੀਂ ਕਰ ਪਾਵਾਂਗੇ, ਇਸ ਕਰਕੇ ਆਪਾਂ ਇਹ ਵਾਅਦਾ ਨਹੀਂ ਕਰਨਾ, ਅਤੇ ਬਾਕੀ ਪਾਰਟੀਆਂ ਨੇ ਕੀਤਾ, ਤਾਂ ਇਹਦੇ 'ਚ ਮੈਂ ਇਹ ਸਮਝਦਾ ਕਿ ਉਹਨਾਂ ਦਾ ਆਪਣਾ ਕਰੈਕਟਰ ਵੀ ਇਹ ਹੈ ਕਿ ਵੀ ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ ਚੋਣ ਵਾਅਦੇ, ਔਰ ਦੂਸਰਾ ਭਾਰਤੀ ਜਨਤਾ ਪਾਰਟੀ ਵੀ ਇਸ ਚੀਜ਼ ਦੇ ਹੱਕ 'ਚ ਆ ਕਿ ਜਨਤਾ ਦੇ ਨਾਲ ਇਹ ਸਿੱਧੀ ਸਿੱਧੀ ਚੀਟਿੰਗ ਹੁੰਦੀ ਹੈ, ਪੋਲੀਟੀਕਲ ਪਾਰਟੀਆਂ ਕਰਦੀਆਂ ਨੇ, ਪੋਲੀਟੀਕਲ ਲੋਕ ਕਰਦੇ ਆ, ਜਦੋਂ ਝੂਠੇ ਵਾਅਦੇ ਕਰਦੇ ਆ ਉਹਨਾਂ ਨੂੰ ਫਿਰ ਕਮਿਟਮੈਂਟ ਨੂੰ ਪੂਰਾ ਨਹੀਂ ਕਰਦੇ। ਇਹ ਕਾਨੂੰਨ ਬਣਾਓਗੇ? ਇਹ ਸਾਡਾ ਮੰਨਣਾ ਹੈ ਕਾਨੂੰਨ ਬਣਨਾ ਚਾਹੀਦਾ, ਇਹ ਤਾਂ ਸਾਰਿਆਂ ਦੇ ਮਤਲਬ ਬਣਨਾ। ਬੀਜੇਪੀ ਕੋਲ ਮੌਕਾ ਹੈਗਾ ਇਸ ਵਾਰ? ਨਹੀਂ ਨਹੀਂ, ਬਿਲਕੁਲ ਬਿਲਕੁਲ, ਜਦੋਂ ਸਾਰੀਆਂ ਪਾਰਟੀਆਂ ਦੀ ਇਸ ਤਰ੍ਹਾਂ ਦੀ ਇੰਨੇ ਸੀਨੀਅਰ ਲੀਡਰ ਜਿਹੜੇ ਕੰਟਰੀ ਦੇ ਉਹ ਡਿਮਾਂਡ ਕਰਨਗੇ ਤਾਂ ਬਣੇਗਾ ਜੀ, ਤਾਂ ਨਿਸ਼ਚਿਤ। ਪਰ ਮੈਂ ਗਰੇਵਾਲ ਉਹਨਾਂ ਨਾਲ ਇੱਕ ਗੱਲ 'ਤੇ ਸਹਿਮਤ ਨਹੀਂ, ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਹਾਂ ਵੀ ਜਿਹੜੀ ਅਕਾਲੀ ਦਲ ਦੀ ਪਹਿਲੀ ਸਰਕਾਰ ਬਣੀ ਸੀ ਨਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਅਗਵਾਈ ਹੇਠ, ਉਹ ਮੈਨੀਫੈਸਟੋ ਤੁਸੀਂ ਕੱਢ ਕੇ ਦੇਖ ਲਓ, ਉਹਦੇ ਵਿੱਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੋਣਗੀਆਂ ਜਿਹੜੀਆਂ ਬਾਦਲ ਸਾਹਿਬ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ ਪਰ ਅੱਜ ਤੱਕ ਲਾਗੂ ਨਹੀਂ ਹੋਏ। ਮੈਂ ਕਾਸ਼ ਕਿ ਉਹ ਮੈਂ ਡਾਕੂਮੈਂਟ ਲੈ ਕੇ ਉਹਦੇ ਕੋਲ ਪਏ ਆ। ਦੇਖੋ ਸਿੱਧੀ ਗੱਲ ਹੈ, ਪਿਛਲੇ ਹੀ ਵੇਖ ਲਓ ਤੁਸੀਂ, ਤੁਸੀਂ ਮੇਰੀ ਬੇਨਤੀ, ਤੁਸੀਂ ਪਿਛਲੇ ਵੇਖ ਲਓ ਮਦਨਦੀਪ ਜੀ, ਮੇਰੀ ਬੇਨਤੀ ਆ ਜਿਹੜੇ 10 ਸਾਲ ਸੀ, ਨਹੀਂ ਜੀ ਨਹੀਂ, ਮੈਂ ਤੁਹਾਡੀ ਗੱਲ ਸਿੱਧੀ ਹੈਗੀ ਹੈ, ਮੇਰੀ ਬੇਨਤੀ ਹੈ, ਐਵੇਂ ਮਤਲਬ ਆਪਾਂ ਜੋ ਨਾ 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 ਦੇਖਦਾ ਨਾ ਬਣਾਈਏ ਆਪਾਂ ਉਹਨਾਂ ਸਾਰੇ ਉਮਰ ਸਿਆਸਤ ਕੀਤੀ, ਮੈਂ ਤੁਹਾਡੀ ਗੱਲ ਨੂੰ ਤੁਹਾਡੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਜੇ ਸਾਹ ਪ੍ਰਕਾਸ਼ ਸਿੰਘ ਬਾਦਲ ਨੇ ਵਾਅਦੇ ਪੂਰੇ ਨਾ ਕੀਤੇ ਹੁੰਦੇ, ਤੁਸੀਂ ਜੋ ਗੱਲ ਕਹੀ ਹੈ, ਤਾਂ ਦੁਬਾਰਾ ਪੰਜਾਬ 'ਚ ਸਰਕਾਰ ਸਾਡੀ ਨਹੀਂ ਸੀ ਬਣਨੀ, ਮਾਫ ਕਰਨਾ। ਸਵਾਲ ਜਿਹੜਾ ਮੇਨ ਸੀਗਾ, ਸਵਾਲ ਇਹੀ ਹੈ, ਪੰਜਾਬ ਵਿੱਚ ਤੁਹਾਡੀ ਸਰਕਾਰ ਹੈ, ਬਹੁਮਤ ਤੁਹਾਡੇ ਕੋਲ ਹੈ, ਸਟੇਟ ਲੈਵਲ ਤੇ ਕੋਈ ਕਾਨੂੰਨ ਬਣਾਇਆ ਜਾ ਸਕਦਾ ਇਸ ਬਾਰੇ? ਪਹਿਲੀ ਗੱਲ ਤਾਂ ਮੈਂ ਇੱਥੇ ਇੱਕ ਯਾਦ ਕਰਾਉਣਾ ਚਾਹਾਂਗਾ, ਇਸੇ ਇਸ਼ੂ ਵਾਸਤੇ ਇੱਕ ਕੇਸ ਫਾਈਲ ਹੋਇਆ ਸੀ ਸੁਪਰੀਮ ਕੋਰਟ ਵਿੱਚ ਅੱਜ ਤੋਂ 7 ਸਾਲ ਪਹਿਲਾਂ, ਜਿਹੜਾ ਸੁਪਰੀਮ ਕੋਰਟ ਨੇ ਇੰਟਰਫੇਅਰ ਕਰਨ ਤੋਂ ਮਨਾ ਕਰਤਾ ਸੀ ਵੀ ਇਟ ਇਜ਼ ਫੋਰ ਦੀ ਸੈਂਟਰ ਗਵਰਨਮੈਂਟ ਟੂ ਇਨੈਕਟ ਦੀ ਲਾਅ, ਇਹ ਸੈਂਟਰ ਗਵਰਨਮੈਂਟ ਦੇ ਤਹਿਤ ਆਉਂਦਾ ਹੈ। ਪਹਿਲੀ ਗੱਲ ਤਾਂ ਸਟੇਟਾਂ ਦਾ ਸਬਜੈਕਟ ਨਹੀਂ ਹੈ ਇਹ ਵਾਲਾ ਜਿਹੜਾ ਇਸ਼ੂ ਹੈ, ਠੀਕ ਹੈ। ਸੋ ਜੇ ਬਾਦਲ ਸਾਹਿਬ ਇੰਨੇ ਹੀ ਟੱਚੀ ਹੋ ਗਏ ਹੈ ਤਾਂ 10 ਸਾਲਾਂ ਵਿੱਚ ਮੇਰੇ ਖਿਆਲ ਬਰਖਾਸਤੀ ਦੀ ਗੱਲ ਹੁੰਦੀ ਤਾਂ ਅਕਾਲੀਆਂ ਵਾਲੀ ਸਰਕਾਰ ਤਾਂ 9 ਵਾਰੀ ਬਰਖਾਸਤ ਹੋ ਗਈ ਹੁੰਦੀ, ਤੇ ਮੋਦੀ ਸਾਹਿਬ ਨੇ ਕਿਹੜੇ ਵਾਅਦੇ ਪੂਰੇ ਕਰਤੇ ਜਿਹੜੇ ਅੱਜ ਕਹਿ ਰਹੇ ਆ ਵੀ ਅਸੀਂ ਵਾਅਦੇ ਬਹੁਤ ਪੂਰੇ ਕੀਤੇ ਆ, ਤੇ ਮੋਦੀ ਸਾਹਿਬ ਸੈਂਟਰ 'ਚ ਬੈਠੇ ਆ, ਬਾਦਲ ਸਾਹਿਬ ਬਾਦਲ ਹਰੇ ਵੀ ਨਾਲ ਬਰਾਬਰ ਦੇ ਭਾਈਵਾਲ ਨੇ। ਇੱਕ ਮਿੰਟ ਛੱਡੋ, ਤੁਸੀਂ ਕਿਹਾ ਸੀ ਨੌਕਰੀਆਂ ਨਹੀਂ ਦੇਵਾਂਗੇ, ਕਿਹੜੀਆਂ ਤੁਸੀਂ ਆਪਦੇ ਟਾਈਮ 'ਚ ਨੌਕਰੀਆਂ ਦਿੱਤੀਆਂ? ਰੀਨਾ ਸਾਹਿਬ ਸਵਾ ਦੋ ਲੱਖ ਨੂੰ ਪਤਾ ਸੀ ਰੀਨਾ ਸਾਹਿਬ ਗਲਤ ਕਹਿ ਕੇ ਲੋਕਾਂ ਨੂੰ, ਜਿਹੜੀ ਸੈਂਟਰ ਦੀ ਜ਼ਿੰਮੇਵਾਰੀ ਗਲਤ ਨਹੀਂ ਕਰ ਰਿਹਾ, ਇੱਕ ਤੁਹਾਡੀ ਤਰ੍ਹਾਂ ਅਸੀਂ ਅਖੀਰਲੇ ਸਾਲ 'ਚ ਅਗਰ ਕੰਮ ਕਰਦੇ ਦੇਸ਼ ਵਿਆਪੀ ਬਹਿਸ ਹੋਣੀ ਚਾਹੀਦੀ ਹੈ। ਇਹਦੇ ਲਈ ਜ਼ਿੰਮੇਵਾਰ ਕੌਣ ਆ? ਇਹ ਠੀਕ ਆ ਵੀ ਸਟੇਟ ਦਾ ਮੈਟਰ ਨਹੀਂ ਹੈਗਾ, ਸਟੇਟ ਨੇ ਕਾਨੂੰਨ ਨਹੀਂ ਬਣਾਉਣੇ, ਪਰ ਜੇ ਸਟੇਟ ਵਿਧਾਨ ਸਭਾ 'ਚ ਲੈ ਕੇ ਆਉਂਦੀ ਹੈ, ਹਾਂਜੀ, ਤਾਂ ਉਹਨੂੰ ਕੌਣ ਇਗਨੋਰ ਕਰੂ? ਦੱਸੋ ਪਹਿਲਾਂ ਕਿਵੇਂ ਇਗਨੋਰ ਕਰ ਲੈਣਗੇ? ਇਹ ਮਾਮਲਾ ਨਹੀਂ ਹੈਗਾ। ਜੇ ਬਾਦਲ ਸਾਹਿਬ ਸੱਚੀ ਮੁੱਚੀ ਇਮਾਨਦਾਰ ਹੈਗੇ ਆ ਤਾਂ ਉੱਥੇ ਜਾ ਕੇ ਮੋਦੀ ਹੁਣਾਂ ਨੂੰ ਮਜਬੂਰ ਕਰਨ ਕਿ ਤੁਸੀਂ ਇਹਨੂੰ ਕਾਨੂੰਨੀ ਡਾਕੂਮੈਂਟ ਬਣਾਓ, ਠੀਕ ਆ? ਕਿਉਂਕਿ ਇਹ ਜਿਹੜੀ ਗੱਲ ਕਰ ਰਹੇ ਨਾ ਬਜਟ ਦੀ, ਵਾਰ ਵਾਰ ਗੱਲ ਕਰ ਰਹੇ ਬਜਟ ਦੇ ਵਿੱਚ ਆ ਅਸੀਂ ਕੀਤਾ ਉਹ ਕੀਤਾ, ਇਹਨਾਂ ਨੇ ਪਹਿਲਾਂ ਚੋਣ ਮੈਨੀਫੈਸਟੋ ਵਿੱਚ 2 ਕਰੋੜ ਨੌਕਰੀਆਂ ਹਰੇਕ ਸਾਲ ਦੇਣ ਦਾ ਵਾਅਦਾ ਕੀਤਾ ਸੀ, ਵਾਅਦੇ ਬਹੁਤ ਸਾਰੇ ਕੀਤੇ ਸੀਗੇ, ਉਹ ਚੰਗੇ ਦਿਨ ਔਰ ਸੀਗੇ। ਔਰ ਇਹ 2 ਲੱਖ ਨੌਕਰੀਆਂ ਦੀ ਗੱਲ ਕਰ ਰਹੇ ਵੀ ਅਸੀਂ 2 ਲੱਖ ਨੌਕਰੀਆਂ ਦੇ ਚੁੱਕੇ ਹਾਂ, 2 ਕਰੋੜ ਇੱਕ ਸਾਲ 'ਚ ਦੇਣੀਆਂ ਸੀ, ਯਾਨੀ ਕਿ 10 ਕਰੋੜ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਸੀ, ਠੀਕ ਹੈ? ਨਹੀਂ, ਇਹਨਾਂ ਨੇ 2 ਲੱਖ ਦਿੱਤੀਆਂ,
ਉਹ ਵੀ ਗੱਲ ਕਰਨੀ ਚਾਹੀਦੀ ਹੈ ਯਾਰ ਮੈਂ ਸੈਂਟਰ ਦੀ ਕਰ ਰਿਹਾ ਸੈਂਟਰ ਨੇ ਵੀ ਇੰਨੀਆਂ ਦਿੱਤੀਆਂ ਹੈ ਪੰਜ ਸਾਲਾਂ 'ਚ ਦੂਜੀ ਗੱਲ ਕਿਸਾਨਾਂ ਨੂੰ ਐਮ ਐਸ ਪੀ ਦੀ ਗੱਲ ਕਰ ਰਹੇ ਆ ਨਾ ਇਹ ਹੁਣ ਮੁੱਕਰ ਰਹੇ ਆ ਮੋਦੀ ਸਰਕਾਰ ਨੇ ਹਲਫ਼ਨਾਮਾ ਦਾਇਰ ਕਰਕੇ ਇਹ ਮਜਬੂਰੀ ਜ਼ਾਹਰ ਕੀਤੀ ਸੀ ਕਿ ਅਸੀਂ ਇਹਨੂੰ ਲਾਗੂ ਨਹੀਂ ਕਰ ਸਕਦੇ ਕੋਈ ਲੋੜ ਨਹੀਂ ਹੈਗੀ ਇਹ ਕਿਹਾ ਗਿਆ ਕਿ ਇਹਦੀ ਲੋੜ ਹੀ ਹੈ ਨਹੀਂ ਠੀਕ ਆ ਅੱਜ ਵੀ ਜਦੋਂ ਇਹਨਾਂ ਨੇ ਬਜਟ ਦੇ ਵਿੱਚ ਇਹ ਮੁੱਦਾ ਲੈ ਕੇ ਆਉਂਦਾ ਆ ਤਾਂ ਭਾਈ ਸਾਹਿਬ ਇਹ ਕਾਨੂੰਨੀ ਮਾਮਲਾ ਬਣ ਚੁੱਕਿਆ ਇਹ ਲਾਗੂ ਨਹੀਂ ਹੋਣਾ ਇਹ ਪਤਾ ਸਾਨੂੰ ਲਾਗੂ ਨਹੀਂ ਹੋਣਾ ਇਹ ਜੇ 4-6 ਮਹੀਨਿਆਂ 'ਚ ਕਹਿੰਦੇ ਅਸੀਂ ਲਾਗੂ ਕਰਦੇ ਹਾਂ ਕਿ ਸਵਾਲ ਹੀ ਪੈਦਾ ਨਹੀਂ ਹੁੰਦਾ ਤੁਸੀਂ ਦੇਖ ਲੈਣਾ ਸੋ ਇਹ ਮਾਮਲੇ ਜਿਹੜੇ ਤੁਸੀਂ ਇਹ ਦੱਸੋ ਵੀ ਤੁਸੀਂ ਬਜਟ ਦੇ ਵਿੱਚ ਕਿਸਾਨਾਂ ਲਈ ਬਜਟ ਦੇ ਵਿੱਚ ਤੁਸੀਂ ਕਿਸਾਨਾਂ ਲਈ ਕਰਜ਼ੇ ਇਸ਼ਾਰਾ ਕਿਉਂਕਿ ਸਟੇਟ ਗਵਰਨਮੈਂਟ ਦੀ ਤਰਫ ਹੋ ਰਿਹਾ ਜਿੰਨਾ ਨਹੀਂ ਨਹੀਂ ਇੱਕ ਗੱਲ ਹੋਰ ਵੀ ਹੈ ਤੁਹਾਡੇ ਕੋਲ ਹੈ ਇੱਕ ਗੱਲ ਹੋ ਰਿਹਾ ਬਜਟ ਦੇ ਵਿੱਚ ਕਿਸਾਨਾਂ ਲਈ ਨਾ ਕਿਸਾਨਾਂ ਲਈ ਕਰਜ਼ੇ ਦਾ ਇੱਕ ਹੋਰ ਮਾਮਲਾ ਹੁਣੇ ਕਰਜ਼ਾਈ ਕਰ ਲੈਣ ਤਿਆਰ ਕਰ ਲਿਆ ਆ ਕਰਜ਼ੇ ਦੀ ਰਕਮ ਵਧਾ ਦਿੱਤੀ ਇਹਨਾਂ ਨੇ ਕਰਜ਼ਾ ਲਾਉਣ ਦੀ ਗੱਲ ਨਹੀਂ ਕੀਤੀ ਕਰਜ਼ਾ ਦੇਣ ਦੀ ਗੱਲ ਕੀਤੀ ਇਹਨਾਂ ਨੇ ਇਹ ਸਾਰਾ ਮਾਮਲਾ ਜਸਤੇਜ ਤੁਹਾਡੀ ਸਰਕਾਰ ਦਿੱਲੀ ਜਿੰਨਾ ਵੱਡਾ ਬਹੁਮਤ ਲੈ ਕੇ ਬੈਠੀ ਹੈ ਇਸ ਟਾਈਮ ਬੇਸ਼ੱਕ 20 ਤੇ ਤਲਵਾਰ ਲਟਕੀ ਹੋਈ ਹੈ ਹਜੇ ਪਰ 67 ਚੋਂ 20 ਵੀ ਜੇਕਰ ਇੱਧਰ ਉੱਧਰ ਹੁੰਦੇ ਆ ਬਾਈ ਚਾਂਸ ਹਜੇ ਉਹਨਾਂ ਦਾ ਕੇਸ ਚੱਲ ਰਿਹਾ ਸੀ ਉਹਨੂੰ ਸਬ ਜੂਡੀਸ ਹੈਗਾ ਇਸ ਲਈ ਨਹੀਂ ਕਹਿੰਦੇ ਤੁਹਾਡੀ ਸਰਕਾਰ ਵੈਸੀ ਮਸ਼ਹੂਰ ਹੈ ਕਿ ਨਵਾਂ ਕੰਮ ਜਿਹੜਾ ਕਰਨਾ ਹੋਵੇ ਨਵੀਂ ਸ਼ੁਰੂਆਤ ਕਰਨੀ ਹੋਵੇ ਉਹ ਤੁਹਾਡੀ ਪਾਰਟੀ ਕਰਦੀ ਰਹਿੰਦੀ ਹੈ ਇਸ ਤਰ੍ਹਾਂ ਦੇ ਕੰਮ ਅਤੇ ਇਹ ਕਾਨੂੰਨ ਜਿਹੜਾ ਹੈਗਾ ਆਮ ਲੋਕਾਂ ਲਈ ਹੈ ਆਮ ਲੋਕਾਂ ਨਾਲ ਵਾਅਦੇ ਹੁੰਦੇ ਨੇ ਆਮ ਆਦਮੀ ਪਾਰਟੀ ਕਾਨੂੰਨ ਬਣਾਏਗੀ ਚੌਹਾਨ ਸਾਹਿਬ ਪਤਾ ਕੀ ਹੈ ਇੱਥੇ ਬਹੁਤ ਪਤਾ ਕੀ ਹੈ ਅਸੀਂ ਟੌਪਿਕ ਤੋਂ ਬਹੁਤ ਜ਼ਿਆਦਾ ਇੱਧਰ ਉੱਧਰ ਵੀ ਜਾ ਰਹੇ ਹਾਂ ਵਿੱਚ ਬਹੁਤ ਗਲਤ ਸਟੇਟਮੈਂਟਸ ਆ ਰਹੀ ਹੈ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨੂੰ ਵਾਪਸ ਇੱਧਰ ਲਿਆਉਣ ਦੇ ਹਾਂ ਮੈਂ ਪਹਿਲਾਂ ਜਿਹੜੀ ਗਲਤ ਸਟੇਟਮੈਂਟਸ ਹੋਈਆਂ ਹੈ ਨਾ ਉਹਦੇ ਬਾਰੇ ਦੱਸ ਦਿੰਦਾ ਪਹਿਲੀ ਗੱਲ ਤਾਂ ਗਰੇਵਾਲ ਸਾਹਿਬ ਨੇ ਕਿਹਾ ਐਮ ਐਸ ਸਵਾਮੀਨਾਥਨ ਨੇ ਸਪੋਰਟ ਕੀਤਾ ਬੀਜੇਪੀ ਨੂੰ ਦੈਟ ਇਜ਼ ਐਬਸੋਲੂਟਲੀ ਰੋਂਗ ਮੈਂ ਪਹਿਲਾਂ ਵੀ ਔਨ ਰਿਕਾਰਡ ਇਹਨਾਂ ਨੂੰ ਇਹ ਗੱਲ ਟੋਕ ਚੁੱਕੇ ਹਾਂ ਵੈਸੇ ਵੱਡੇ ਭਰਾ ਨੇ ਮੇਰੇ ਬਟ ਮੈਂ ਇਹਨਾਂ ਨੂੰ ਸਾਫ਼ ਕਹਿ ਚੁੱਕਿਆ ਐਮ ਐਸ ਸਵਾਮੀਨਾਥਨ ਨੇ ਟਵੀਟਸ ਕੀਤੇ ਸੀਗੇ ਬਸ ਇੱਕ ਦੋ ਵਾਰੀ ਉਹਨੇ ਕਿਹਾ ਵੀ ਹਾਂਜੀ ਚੰਗੇ ਕੰਮਾਂ ਵੱਲ ਕੋਸ਼ਿਸ਼ ਕੀਤੀ ਜਾ ਰਹੀ ਹੈ ਬਟ ਨਾਲ ਹੀ ਉਹਦੇ ਸੇਮ ਟਵੀਟਸ ਨੇ 6 ਜੁਲਾਈ ਦੇ ਸੋਰੀ ਹਾਂ 6 ਤੇ 7 ਜੁਲਾਈ ਦੇ ਜਿੱਥੇ ਉਹ ਕਹਿ ਰਿਹਾ ਕਿ ਬਹੁਤ ਮੰਦਭਾਗੀ ਹਾਲਤ ਹੈ ਕਿਸਾਨਾਂ ਦੀ ਜਿਬਕਿ ਵੀ ਉਹਨਾਂ ਨੂੰ ਰੋਡਸ ਉਪਰਾਉਣਾ ਪੈ ਰਿਹਾ ਸੋ ਇਹੋ ਜਿਹਾ ਕੁਛ ਨਹੀਂ ਹੈ ਕਿ ਸਵਾਮੀਨਾਥਨ ਨੇ ਸਪੋਰਟ ਕੀਤੀ ਹੋਵੇ ਦੂਜੀ ਗੱਲ 2 ਲੱਖ ਨੌਕਰੀਆਂ ਦੇ ਨਰਦੇਵ ਜੀ ਗੱਲ ਕਰ ਰਹੇ ਹੈ 2012 ਦੇ ਮੈਨੀਫੈਸਟੋ ਵਿੱਚ 10 ਲੱਖ ਨੌਕਰੀਆਂ ਦਾ ਵਾਅਦਾ ਕੀਤਾ ਸੀਗਾ ਤੇ 2.25 ਲੱਖ ਦਿੱਤੀਆਂ ਜੇ ਕਹਿ ਰਹੇ ਹੈ ਐਂਡ ਉਹਦੇ 'ਚ ਵੀ ਇਹਨਾਂ ਨੇ ਕੀ ਇੰਪਲੀਮੈਂਟ ਕਰਤਾ ਕਿ ਬੇਸਿਕ ਮਿਲਣੀ ਹੈ ਪਹਿਲੇ 2 ਸਾਲ 10-10 ਹਜ਼ਾਰ ਮੈਨੀਫੈਸਟੋ ਦੇ ਵਿੱਚ ਸਮਾਲ ਫਾਰਮਰਸ ਦਾ ਇਹਨਾਂ ਨੇ ਸਪੈਸੀਫਿਕਲੀ ਕਿਹਾ ਸੀਗਾ ਕਿ ਸਾਰਾ ਲੋਨ ਮਾਫ ਕਰਨਗੇ ਉੱਪਰ ਦੀ ਇਹ ਵੀ ਕਿਹਾ ਸੀ ਕਿ 2 ਲੱਖ ਦਾ ਇੰਟਰਸਟ ਵੀ ਲੋਨ ਵੀ ਦੇਣਗੇ ਠੀਕ ਹੈ ਸੋ ਇੱਥੇ ਬਿਆਨਬਾਜ਼ੀਆਂ ਬਹੁਤ ਅਗਲੀ ਵਾਰੀ ਨਾ ਇੱਕ ਇੱਕ ਤਾਂ ਮੈਨੀਫੈਸਟੋ ਚੱਕ ਕੇ ਫਿਰ ਪਾਰਟੀ ਦਾ ਵੀ ਦੱਸ ਦੋ ਹੁਣ ਮੈਂ ਦੱਸਦਾ ਆਮ ਆਦਮੀ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਮੈਂ ਪਹਿਲਾਂ ਇੱਥੇ ਤੁਹਾਨੂੰ ਕਲੈਰੀਫਾਈ ਕਰ ਦਿੰਦਾ ਕਿ SLP ਸੀਗੀ ਸਿਵਲ 214-55-2008 ਇਹਦੇ ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਸੀਗਾ ਕਿ ਤੁਸੀਂ ਸਾਰੀ ਪਾਰਟੀਆਂ ਦੇ ਨਾਲ ਬੈਠ ਕੇ ਇੱਕ ਉਸ 'ਤੇ ਪਹੁੰਚੋ ਕੀ ਕਹਿੰਦੇ ਉਹਨੂੰ ਨਿਸ਼ਕਰਸ਼ 'ਤੇ ਪਹੁੰਚੋ ਅਤੇ ਉਸ ਤੋਂ ਬਾਅਦ ਫਰੇਮ ਕਰਨ ਦੀ ਕੋਸ਼ਿਸ਼ ਕਰਵਾਓ ਇਹਨਾਂ ਨੂੰ ਪੁਸ਼ ਕਰੋ ਪਹਿਲੀ ਗੱਲ ਸਟੇਟ ਲੈਜਿਸਲੇਸ਼ਨ 'ਚ ਨਹੀਂ ਆਉਂਦਾ ਇਹ ਲੋ ਇਹ ਸੈਂਟਰ 'ਚ ਆਉਂਦਾ ਠੀਕ ਹੈ ਇਸ ਵੇਲੇ ਬੀਜੇਪੀ ਦੀ ਉੱਥੇ ਸਰਕਾਰ ਹੈ ਉਹ 110% ਕਰ ਸਕਦੀ ਹੈ ਠੀਕ ਹੈ ਸਟੇਟ ਲੈਜਿਸਲੇਸ਼ਨ 'ਚ ਨਹੀਂ ਆਉਂਦਾ ਠੀਕ ਹੈ ਦੂਜੀ ਗੱਲ 2013 ਦੇ ਵਿੱਚ ਇਲੈਕਸ਼ਨ ਕਮਿਸ਼ਨ ਨੇ ਇਹਨਾਂ ਸਾਰੀਆਂ ਪਾਰਟੀਆਂ ਨੂੰ ਬੁਲਾਇਆ ਸੀਗਾ ਜਿੰਨੀ ਵੀ ਰਵਾਇਤੀ ਪਾਰਟੀਆਂ ਸੀਗੀਆਂ ਸਟੇਟ ਰਿਕੋਗਨਾਈਜ਼ ਨੈਸ਼ਨਲ ਰਿਕੋਗਨਾਈਜ਼ ਉੱਥੇ ਆ ਕੇ ਕੁਛ ਵੀ ਕਿਸੇ ਵੀ ਨਤੀਜੇ 'ਤੇ ਲੋਕ ਪਹੁੰਚ ਹੀ ਨਹੀਂ ਸਕੇ ਕਿਉਂਕਿ ਕੋਈ ਵੀ ਇਹਨਾਂ 'ਚੋਂ ਇੰਪਲੀਮੈਂਟ ਕਰਨ ਨੂੰ ਤਿਆਰ ਨਹੀਂ ਸੀਗਾ ਮੇਰੀ ਅੱਜ ਇੱਥੇ ਆਉਣ ਤੋਂ ਪਹਿਲਾਂ ਦਿੱਲੀ ਵੀ ਗੱਲ ਹੋਈ ਸੀਗੀ ਇੱਕ ਦੋ ਲੀਡਰਸ ਨਾਲ ਕਿ ਮੈਂ ਇੱਕ ਵਾਰੀ ਕਿਉਂਕਿ ਮੈਂ ਪਹਿਲਾਂ ਵੀ ਕਹਿ ਚੁੱਕੇ ਹਾਂ ਬਟ ਫਿਰ ਵੀ ਮੈਂ ਦੁਬਾਰਾ ਕਹਿਣ ਤੋਂ ਪਹਿਲਾਂ ਕਨਫਰਮ ਕਰਦਾ ਕਿ ਸਾਡੀ ਪਾਰਟੀ 'ਚ ਕੋਈ ਇਸ਼ੂ ਨਹੀਂ ਹੈ ਜੇ ਇਹ ਇੰਪਲੀਮੈਂਟ ਕਰਦੇ ਹੈ ਜੇ ਲਾਅ ਬਣਾਉਂਦੇ ਹੈ ਅਸੀਂ ਪੂਰਾ ਸਾਥ ਦੇਵਾਂਗੇ ਇਸ ਮਾਮਲੇ 'ਚ ਕਿ ਜੇ ਸਾਥ ਦੋਗੇ ਕਾਂਗਰਸ ਸਾਥ ਦੇਗੀ ਟਿੰਨੋ ਸਾਹਿਬ ਦੇਖੋ ਬਿਲਕੁਲ ਸਾਥ ਦੇਣ ਵਾਲੀ ਗੱਲ ਹੈ ਮੈਂ ਇੱਥੇ ਕਹਿੰਦਾ ਇੱਕ ਬੜਾ ਬਰਾਡਰ ਜਿਹਾ ਇਸ਼ੂ ਹੈ ਆਪਾਂ ਇਕੱਲਾ ਨੂੰ ਕਹਿੰਦੇ ਹਾਂ ਇੱਕ ਮੈਂ ਤਾਂ ਕਹਿੰਦਾ ਜਦੋਂ ਮੈਨੀਫੈਸਟੋ ਬਣਦਾ ਹੈ ਇੱਕ ਰੋਡ ਮੈਪ ਵੀ ਬਣੇ ਇੱਕ ਮੈਨੂੰ ਮੌਕਾ ਦਿਆ ਜੇ ਹੁਣ ਬੀਜੇਪੀ ਨੂੰ ਅਖੀਰਲੇ 5ਵੇਂ ਸਾਲ 'ਚ ਕਿਸਾਨਾਂ ਦੀ ਯਾਦ ਆ ਗਈ ਅਤੇ ਸਾਡੇ 'ਤੇ ਐਲੀਗੇਸ਼ਨਾਂ ਲਾਉਂਦੇ ਆ ਵੀ ਤੁਸੀਂ ਕਿਸਾਨਾਂ ਦਾ ਕੀਤਾ ਕੀ ਪਹਿਲੇ 6 ਮਹੀਨੇ 'ਚ ਅਸੀਂ ਐਟਲੀਸਟ ਸਟਾਰਟ ਤਾਂ ਕੀਤਾ ਤੁਸੀਂ ਅਖੀਰਲੇ 4.5 ਸਾਲਾਂ ਬਾਅਦ ਤੁਹਾਨੂੰ ਐਮ ਐਸ ਪੀ ਯਾਦ ਆ ਗਈ ਸਾਰਾ ਕੁਛ ਯਾਦ ਆ ਗਿਆ ਆਖਰੀ ਸਾਲ ਵਿੱਚ ਯਾਦ ਆ ਰਿਹਾ ਕਾਂਗਰਸ ਵੀ ਸਮਰਥਨ ਦੇਣ ਲਈ ਤਿਆਰ ਹੈ ਆਮ ਆਦਮੀ ਪਾਰਟੀ ਵੀ ਤਿਆਰ ਹੈ ਕਿ ਅਸੀਂ ਸਪੋਰਟ ਕਰਾਂਗੇ ਜੇਕਰ ਅਜਿਹਾ ਕਾਨੂੰਨ ਬਣਦਾ ਹੈ ਫਿਰ ਦਿੱਕਤ ਕਿੱਥੇ ਹੈ ਛੋਟਾ ਜਿਹਾ ਬ੍ਰੇਕ ਛੇਤੀ ਵਾਪਸ ਆ ਰਿਹਾ
ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਜੋ ਬਿਆਨ ਆਇਆ ਚੋਣ ਅਤੇ ਬਜਟ ਦੇ ਵਾਅਦਿਆਂ ਦੇ ਲਈ, ਇਹ ਕਿਸ ਲਈ ਬਿਆਨ ਦਿੱਤਾ ਗਿਆ ਇਹ ਸਮਝਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬ੍ਰੇਕ 'ਤੇ ਜਾਣ ਤੋਂ ਪਹਿਲਾਂ ਸਾਰੀ ਪਾਰਟੀਆਂ ਸਮਰਥਨ ਕਰਨ ਲਈ ਤਿਆਰ ਹੈ। ਗਰੇਵਾਲ ਸਾਹਿਬ, ਜੇ ਬੀਜੇਪੀ ਕਾਨੂੰਨ ਲੈ ਕੇ ਆਉਂਦੀ ਹੈ, ਕਾਂਗਰਸ ਕਹਿੰਦੀ ਹੈ ਅਸੀਂ ਵੀ ਸਪੋਰਟ ਕਰਾਂਗੇ, ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਸਪੋਰਟ ਕਰਾਂਗੇ, ਬੀਜੇਪੀ ਲਈ ਦਿੱਕਤ ਕੀ ਹੈ ਫਿਰ? ਪਹਿਲੀ ਗੱਲ ਤਾਂ ਮੇਰਾ ਇਹਦੇ 'ਚ ਇੱਕ ਓਬਜੈਕਸ਼ਨ ਆ, ਕਿਉਂਕਿ ਸਾਡੇ ਕਾਂਗਰਸ ਦੇ ਪ੍ਰਵਕਤਾ ਨੇ ਕਿਹਾ ਕਿ ਇਹਨਾਂ ਨੂੰ ਅਖੀਰਲੇ ਸਾਲ 'ਚ ਯਾਦ ਆਈ। ਪਹਿਲੀ ਗੱਲ ਤਾਂ ਇਹ ਆ, ਸੰਵਿਧਾਨਿਕ ਤੌਰ 'ਤੇ ਔਰ ਇਲੈਕਸ਼ਨ ਕਮਿਸ਼ਨ ਦੇ ਰੂਲਸ ਦੇ ਮੁਤਾਬਕ ਸਰਕਾਰਾਂ 5 ਸਾਲ ਲਈ ਚੁਣੀਆਂ ਜਾਂਦੀਆਂ ਨੇ। ਕਿਤੇ ਇਹ ਨਹੀਂ ਲਿਖਿਆ ਕਿ 3.5 ਸਾਲ ਹੋ ਜਾਣ ਤੋਂ ਬਾਅਦ ਵੈਲਫੇਅਰ ਦੇ ਕੰਮ ਨਹੀਂ ਕਰਨੇ ਹੁੰਦੇ। ਸਰਕਾਰਾਂ ਨੂੰ 5 ਸਾਲ ਹੀ ਮਿਲੇ ਹੁੰਦੇ ਆ, 5 ਸਾਲ ਹੀ ਉਹਨਾਂ ਨੇ ਕੰਮ ਕਰਨਾ ਹੁੰਦਾ ਔਰ ਅੱਗੇ ਲਈ ਵੀ ਨੀਤੀ ਨਿਰਧਾਰਨ ਕਰਨੀ ਹੁੰਦੀ ਆ, ਉਹ ਅਸੀਂ ਕੀਤਾ। ਔਰ ਦੂਸਰੀ ਗੱਲ ਇਹ ਹੈ ਕਿ ਜੋ ਅਸੀਂ 5 ਸਾਲ ਲਈ ਹੁੰਦਾ, ਪਰ ਤੁਸੀਂ ਕਹਿ ਰਹੇ ਹੋ ਵੀ ਕਿਸਾਨਾਂ ਦੀ ਆਮਦਨ 2022 ਤੱਕ ਦੁੱਗਣੀ ਕਰਾਂਗੇ, 2019 ਵਿੱਚ ਚੋਣਾਂ ਹੋਣਗੀਆਂ, ਨੇ ਆਪਾਂ 8 ਸਾਲ ਤੱਕ ਦਾ ਟੀਚਾ ਲੈ ਕੇ ਚੱਲੇ ਸੀ। ਦੇਖੋ ਜੇ ਅੱਜ ਬੱਚਾ ਪੈਦਾ ਵੀ ਹੁੰਦਾ ਫਿਰ ਬੜਾ ਵੀ ਹੁੰਦਾ ਤੇ ਉਹਦੇ 'ਚ ਟਾਈਮ ਲੱਗਦਾ। ਨਹੀਂ, ਬੱਚੇ ਦੀ ਜਿਹਦੀ ਟਾਈਮ ਲਿਮਿਟ ਪਤਾ ਹੋਵੇ, 5 ਸਾਲ ਦਾ ਬੱਚਾ ਸਾਡੇ ਕੋਲ ਹੈ, ਅਸੀਂ 8 ਸਾਲ ਤੱਕ ਦਾ ਕਿਵੇਂ ਕਰ ਸਕਦੇ ਹਾਂ? ਸਾਡੇ ਕੋਲ 10 ਸਾਲ ਦਾ ਉਦੋਂ ਟਾਈਮ ਨਹੀਂ ਮਿਲਦਾ। ਸਾਡੇ 10 ਸਾਲ ਦਾ ਤੁਹਾਨੂੰ ਮਤਲਬ ਓਵਰ ਕੰਫੀਡੈਂਸ ਕੀ ਹੈ, ਇਹਨੂੰ ਕੰਫੀਡੈਂਸ ਕੀ ਹੈ? ਨਹੀਂ, ਕੰਫੀਡੈਂਸ ਆ। ਅੱਛਾ, ਕੰਫੀਡੈਂਸ ਆ, ਸਾਨੂੰ ਪਤਾ ਹੈ ਕਿ ਕਿਸਾਨਾਂ ਦੀ ਆਮਦਨ ਵਾਲਾ ਜਿਹੜਾ ਇਸ਼ੂ ਸੀਗਾ ਉਹਦੇ ਤਾਂ ਚੈਪਟਰ ਹੀ ਹਜੇ ਲਿਖੇ ਨਹੀਂ ਗਏ, ਜਿਹੜੀ ਕਮੇਟੀ ਬਣਾਈ ਗਈ ਸੀਗੀ ਉਹਦੇ ਚੈਪਟਰ ਹੀ ਹਜੇ ਇਨਕੰਪਲੀਟ ਪਏ ਆ। ਜਿਹੜੀ MSP ਵਧਾਉਣ ਦੀ ਗੱਲ ਆ, ਜਿਹੜੀ ਬਾਕੀ ਵੈਲਫੇਅਰ ਦੀਆਂ ਸਕੀਮਾਂ ਕਿਸਾਨਾਂ ਲਈ ਚਾਲੂ ਕੀਤੀਆਂ ਨੇ, ਉਹ ਸਾਰੀਆਂ ਜਿਹੜੀਆਂ ਨੇ ਉਹਦੀ ਆਮਦਨ ਵਧਾਉਣ ਦੇ ਲਈ ਨੇ। ਕਿਹੜੀਆਂ ਕਿਹੜੀਆਂ ਕੀਤੀਆਂ ਸਰ? ਸਾਰੀਆਂ ਕੀਤੀਆਂ ਨੇ। ਆਲੂ ਪਿਆਜ਼ ਔਰ ਟਮਾਟਰ ਦੇ ਲਈ ਜਿਹੜਾ ਸੜਕਾਂ ਤੇ ਰੁਲਦਾ ਸੀ, ਉਹਦੇ ਲਈ ਕਿਸਾਨਾਂ ਨੂੰ ਕਰਜ਼ਾਈ ਕਰਨ ਦਾ ਪਹਿਲਾ ਪ੍ਰਬੰਧ ਕੀਤਾ ਬਜਟ 'ਚ, ਉਹਨਾਂ ਨੇ ਕਰਜ਼ੇ ਵਾਸਤੇ ਪੈਸਾ ਰੱਖਿਆ। ਇਹ ਜਿਹੜਾ 10 ਸਾਲ ਰਾਜ ਰਿਹਾ, ਇਸ 10 ਸਾਲ ਦੇ ਵਿੱਚ ਤੁਸੀਂ ਕਹਿੰਦੇ ਹੋ ਸਾਰੇ ਵਾਅਦੇ ਪੂਰੇ ਕੀਤੇ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਇਹ ਬਿਆਨ ਆਉਣਾ ਕਿ ਬਜਟ ਵਿੱਚ ਕੀਤੇ ਹੋਏ ਵਾਅਦੇ ਜੇ ਪੂਰੇ ਨਹੀਂ ਹੁੰਦੇ ਜਾਂ ਚੋਣ ਵਿੱਚ ਕੀਤੇ ਹੋਏ ਵਾਅਦੇ ਪੂਰੇ ਨਹੀਂ ਹੁੰਦੇ ਤਾਂ ਸਰਕਾਰਾਂ ਨੂੰ ਬਰਖਾਸਤ ਕੀਤਾ ਜਾਵੇ? ਸਾਨੂੰ ਹੁਣ ਤੱਕ ਇਹ ਸਮਝ ਨਹੀਂ ਆ ਰਿਹਾ ਵੀ 10 ਸਾਲ ਵਿੱਚ ਤੁਸੀਂ ਸਾਰੇ ਵਾਅਦੇ ਪੂਰੇ ਕਰ ਦਿੱਤੇ, ਤੁਹਾਨੂੰ ਕਿ ਲੋਕਾਂ ਨੇ ਨਹੀਂ ਸਵੀਕਾਰ ਕੀਤਾ? ਸਾਹਿਬ ਗੱਲ ਕੜਵੀ ਕਹੂੰਗਾ, ਮੇਰੇ ਭਰਾ ਵੀ ਤੇ ਗੁੱਸਾ ਵੀ ਨਾ ਕਰ ਲੈਣ ਮੇਰੀ ਗੱਲ ਦਾ। ਆ ਜੋ ਹਾਲਾਤ ਹੁਣ ਪੰਜਾਬ ਬਣੇ ਆ, ਜਿਵੇਂ ਲੋਕਾਂ ਨੂੰ ਸਬਜ਼ ਬਾਗ ਦਿਖਾਤੇ, ਯੂਥ ਨੂੰ ਸਬਜ਼ ਬਾਗ ਦਿਖਾਤੇ, ਬਜ਼ੁਰਗ ਔਰਤਾਂ ਨੂੰ ਦਿਖਾਤੇ, ਕਿਸਾਨਾਂ ਨੂੰ ਦਿਖਾਤੇ, ਕਰਜ਼ੇ ਮਾਫ਼ੀ ਵਾਲੀ ਗੱਲ ਕਰਦਾਂਗੇ, ਵਪਾਰੀਆਂ ਨੂੰ ਦਿਖਾਤੇ, ਉਹ ਉਧਰਲੇ ਪਾਸੇ ਹੁਣ ਇੱਕ ਕਦਮ ਵੀ ਨਹੀਂ ਇਹ ਜਾ ਰਹੇ। ਮਾਫ਼ ਕਰਨਾ ਤਿੰਨਾਂ ਸਾਹਿਬ, ਸੁਣ ਲਿਓ ਪਹਿਲਾਂ। ਇਸੇ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਬੈਠੇ ਦਿੱਲੀ 'ਚ ਜੋ ਹੋਇਆ, ਪਹਿਲੀ ਗੱਲ ਤਾਂ ਦਿੱਲੀ 'ਚ ਪੁੱਛੋ ਕਿਸਾਨ ਕਿੰਨੇ ਹੈ। ਇਹਨਾਂ ਨੇ ਦਿੱਲੀ 'ਚ ਤਾਂ ਕੱਖ ਕਿਸਾਨਾਂ ਦਾ ਕੀਤਾ ਨਹੀਂ। ਪਰ ਮੈਂ ਇੱਕ ਗੱਲ ਕਹਿਣਾ, ਜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦੇ ਮਨ 'ਚ ਜਾਂ ਜ਼ਹਿਨ 'ਚ ਉਹਨਾਂ ਦੇ ਦਰਦ ਆਇਆ ਵੀ ਇਹ ਲੋਕਾਂ ਨਾਲ ਠੱਗੀ ਜਾਂ ਚੀਟਿੰਗ ਨਹੀਂ ਹੋਣੀ ਚਾਹੀਦੀ, ਬੰਦ ਹੋਣੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਉਹਦਾ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਉਹਦਾ ਸਮਰਥਨ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ 'ਚ ਸੁਧਾਰ ਹੋ ਸਕੇ। ਸੈਂਟਰ ਵਿੱਚ ਮਿਨਿਸਟਰ ਨੇ ਹਰਸਿਮਰਤ ਕੌਰ ਬਾਦਲ, ਉਹ ਸੈਂਟਰ ਗੌਰਮੈਂਟ ਅੱਗੇ ਮੰਗ ਰਹੇ, ਬਾਦਲ ਸਾਹਿਬ ਆਪੇ ਗੱਲ ਕਰਨਗੇ? ਨਹੀਂ, ਜੇ ਉਹ ਉਹਨਾਂ ਦੇ ਜ਼ਹਿਨ 'ਚੋਂ ਇਹ ਗੱਲ ਆਈ ਹੈ ਤਾਂ ਮੇ ਬੀ ਉਹਨਾਂ ਨੇ ਗੱਲ ਚੱਕੀ ਹੋਵੇ ਉੱਥੇ ਜਸਤੇਜ। ਦੇਖੋ ਹੁਣ ਇਹ ਮੈਂ ਉਹੀ ਕਹਿ ਰਿਹਾ ਨਾ, ਬੜੇ ਆਰਾਮ ਨਾਲ ਟੋਪਿਕ ਨੂੰ ਡਿਬੇਟ ਕਰਨ 'ਚ ਨਾ ਬੜੇ ਕਾਮਯਾਬੀ ਨਾਲ ਸਟੇਟਮੈਂਟ ਦੇ ਦਿੰਦੇ ਆ। ਇਹਨਾਂ ਨੂੰ ਪੁੱਛੋ ਕਿ ਦਿੱਲੀ 'ਚ ਕਿਹੜਾ ਕਿਸਾਨ ਫਾਹੇ ਲਾਉਂਦਾ, ਕੇਜਰੀਵਾਲ ਸਾਹਿਬ ਦੀ ਹਾਜ਼ਰੀ 'ਚ ਕਿਸਾਨ ਐਗਜੈਕਟਲੀ ਉਸ ਤੇ ਵੀ ਆਨਾ ਮੈਂ, ਜਿਹੜਾ ਉਹ ਕਿਸਾਨ ਸੀਗਾ ਗਜਿੰਦਰ ਦਿੱਲੀਓਂ ਆਇਆ ਨਹੀਂ ਸੀਗਾ, ਉਹ ਦਿੱਲੀ ਆਇਆ ਹੋਇਆ ਸੀਗਾ, ਰਾਜਸਥਾਨ ਦਾ ਬੰਦਾ ਐਂਡ ਰਾਜਸਥਾਨ ਦੀ ਸਰਕਾਰ ਤੋਂ ਦੁਖੀ ਸੀ। ਇਹ ਤਾਂ ਹੋਰ ਜ਼ਿਆਦਾ ਸ਼ਰਮਨਾਕ ਹੈ, ਫੋਨ ਲਾ ਕੇ ਫਾਹਾ ਲਾ ਜੀ। ਸੁਣ ਲਓ, ਸੁਣਦਾ ਰਿਹਾ ਆਸ਼ਨ, ਤੁਹਾਡਾ ਵਰਕਰ ਸੀ ਉਹ। ਦੇਖੋ ਨਾ ਨਾ ਨਾ, ਸੁਣ ਲਓ, ਜਿਹੜੀ ਹੋਈ 1.5 ਕਿਲੋਮੀਟਰ ਦੂਰ ਸੀਗਾ ਐਂਡ ਅੱਜ ਤੱਕ ਇਨਕੁਆਇਰੀ ਬੀਜੇਪੀ ਦੇ ਹੱਥ 'ਚ ਹੈ, ਉਹਨੇ ਉਹਦਾ ਪੈਰ ਫਿਸਲਿਆ ਜਾਂ ਕਿਵੇਂ ਸੁਸਾਈਡ ਹੋਇਆ, ਨਾਲ ਦੇ ਨਾਲ ਉੱਥੇ ਉਹਨਾਂ ਨੇ ਆਪਣਾ ਬੰਦ ਕੀਤਾ ਜਿਹੜਾ ਜਲੂਸ ਚੱਲ ਰਿਹਾ ਸੀਗਾ 110। ਇੱਕ ਮਿੰਟ, ਨਹੀਂ ਨਹੀਂ ਚੌਹਾਨ ਸਾਹਿਬ, ਹੁਣ ਪੂਰੀ ਗੱਲ ਸੁਣ ਲਓ ਚੌਹਾਨ ਸਾਹਿਬ। ਅੱਛਾ, ਸੋ ਬੇਸਿਕਲੀ ਤੁਸੀਂ ਗਜੇਂਦਰ ਦੇ ਸੁਸਾਈਡ ਨੂੰ ਦਿੱਲੀ ਦੇ ਸੁਸਾਈਡ ਨਹੀਂ, ਦਿੱਲੀ ਦਾ ਸੁਸਾਈਡ ਨਹੀਂ ਕਰ ਰਹੇ ਅਸੀਂ, ਅਸੀਂ ਫੈਕਚੁਅਲ ਗੱਲ ਕਰ ਰਹੇ ਹਾਂ ਜਿਹੜਾ ਲੋਕਾਂ ਨੇ ਦੇਖਿਆ, ਲਾਈਵ ਦੇਖਿਆ ਟੀਵੀ ਤੇ। ਹਾਂ ਸੁਣ, ਨਾ ਨਾ ਨਾ, ਉਹ ਕਿਸਾਨਾਂ ਦੀ ਗੱਲ ਕਰਨ ਆਇਆ ਸੀ ਬੰਦਾ, ਇੱਕ ਵੀ ਲਾਈਵ ਨਹੀਂ ਹੈ, ਪਲੀਜ਼ ਡੋਨਟ ਗਿਵ ਰੋਂਗ ਸਟੇਟਮੈਂਟ। ਇਹ ਸੋਸ਼ਲ ਮੀਡੀਆ ਇਹਨਾਂ ਦਾ ਜਿਹੜਾ ਹੈਗਾ ਨਾ, ਉਹਨੇ ਇਹ ਚੀਜ਼ਾਂ ਉੱਥੇ ਟਵਿੱਟਰ ਦੇ ਉੱਪਰ ਅੱਛਾ ਫੈਲਾ ਕੇ ਇਹ ਬਦਨਾਮੀ ਕੀਤੀ ਸੀਗੀ। ਲਿੰਕ ਵੀ ਨਹੀਂ ਹੈ, ਠੀਕ ਹੈ। ਮੈਂ ਇਹ ਕਹਿ ਰਿਹਾ ਕਿ ਦਿੱਲੀ ਦੇ ਕਿਸਾਨਾਂ ਦੀ ਹਾਲਤ ਇਸ ਹਿਸਾਬ ਨਾਲ ਨਹੀਂ ਹੈ, ਠੀਕ ਹੈ। ਐਂਡ ਪਹਿਲੀ ਗੱਲ, ਜਿਹੜੇ ਮੈਨੀਫੈਸਟੋ ਹੁੰਦੇ ਆ ਨਾ ਚੁਣਾਵੀ ਵਾਅਦੇ, ਪਰ ਅਸੀਂ ਦਿੱਲੀ ਜਿਹੜੇ ਵਾਅਦੇ ਹੋਏ ਸੀਗੇ, ਮੈਂ 70 ਪੁਆਇੰਟਾਂ 'ਚੋਂ ਇੱਕ ਮਿੰਟ, ਮੈਂ 38 ਪੁਆਇੰਟ ਆ ਰਿਹਾ ਕਿ ਦਿੱਲੀ ਵਿੱਚ ਵਾਈਫਾਈ ਦਿੱਤਾ ਜਾਏਗਾ, ਬੱਸਾਂ ਵਿੱਚ ਬਕਾਇਦਾ ਜਿਹੜੇ ਸਿਸਟਮ ਨੇ, ਚੌਹਾਨ ਸਾਹਿਬ ਸੁਣ ਲਓ, ਹਾਂ ਮੈਂ ਆ ਰਿਹਾ ਉਸ 'ਤੇ ਵੀ ਆ ਰਿਹਾ।
दिल्ली च कंपनसेशन पिछले साल 20,000 रुपया एकड़ दिती है किसानां नूं, हालांकि यह कहिंदे कि किसानां दा कोई भला नहीं कीता, उत्थे दे किसे भी किसान दी स्टेटमेंट्स नहीं आंदियां या दिल्ली दा कोई किसान फाइल नहीं लांदा। एक वाईफाई नूं तुसीं लोग कह रहे हो वाईफाई अजकल रिलायंस जिहड़ा हैगा बीजेपी दा जस्टिस थ्रू 47 फास्ट ट्रैक कोर्ट से मैं थोड़ी पढ़ रहा हां ठीक है दसो दसो वुमेन सिक्योरिटी फोर्स वुमेन सिक्योरिटी फोर्स सर लॉ एंड ऑर्डर जिहड़ी तुसीं गल कर रहे हो दिल्ली केजरीवाल जिन्होंने कहा पानी का कोई बिल नहीं देना कोई बिल नहीं देना हुण उन्हां नूं पानी का बिल वधाउणा पै रहा है ठीक है संबंध जेड़े आ बहुते सुखावे नहीं हुंदे कदे वी देखे गए बादल साहब दी हिस्ट्री लाइफ दी कढो जे सूबियां नूं वध अधिकारां दी वकालत कीती उह सब तों पहलां साहब प्रकाश सिंह बादल नहीं मैं ओही मैं तुहाडी गल ते आउणा है तुहाडे मुद्दे ते आउणा ना तुसीं जे अज बादल साहब ने कहा है नहीं जे बादल साहब ने कहा है कि इह कानून बनना चाहीदा सानूं एप्रीशिएट करना चाहीदा नॉट अथॉरिटी यार बादल साहब ने बहुत चीज ने कहा है उन्होंने कहा है बादल साहब ने उस वेले टाइमिंग दे दी टकड़ी साहब बादल साहब ने जिस टाइम ते आके कहा है उस तों पहलां 10 साल थोड़ा राज सीगा 2014 में सेंट्रल गवर्नमेंट आ गई सी जदों सूबियां नूं बादल साहब नूं सियाणा फोन आई है जाके 2014 विच बादल साहब इन्नी सियाणी लीडर सीगे कानून बनना चाहिए पूरा किया जाए स्टेट और सेंटर दोनों ने कहा देखो ना मतलब बादल साहब ने ना तो किसी सूबे की गल की ना सेंटर की गल की उन्होंने एक दर्द बयान किया लोगों के संगतों के थोड़े माध्यम ने बयान किया उन्होंने एप्रीशिएट करना चाहिए दर्द जो बड़ी लेट आया कांग्रेस बीजेपी अकाली नहीं करांगा जदों तुहाडे ओपोनेंट सी इन्नियां वड्डियां वड्डियां गप्पां छड्डन लग जांदे आ सब तों वड्डी एग्जांपल देवांगा मैं मोदी साहब दी अच्छे दिन करके एडा वड्डा सुपना दिखा के लोगों नूं ओह कीता ओह सारा एक प्रोपेगंडा जिहड़ा एक मीडिया चो करदे आ रहे है या मीडिया सारा करके प्रोपेगंडा वाइज चलदे आए तो उन्हूं फॉलो करन वास्ते पोलिटिकल पार्टीज हुण अज बादल साहब नूं याद आ गया 10 साल किहड़े ओह झूठे वादे नहीं कीते हर वारी कहिंदे किसानां दे असीं सक्के आ किसानां दा जो करदे आ असीं करदे आ बिजली माफ कीती ये कीता वो कीता पर दसन दा सही असीं केड़े घटाते दसन दा बिल ला रहे हो तुसीं एक मिंट हुण मेरी गल तुसीं की कर रहे हो तुसीं ये भी दसो ना तुसीं ये दसो नहीं मीटर दी लोड़ की है एक मिंट तुसीं ये भी तां दसो ना किन्ना करजाई करके चले गए पंजाब नूं मदनदीप कोल जाने दी कोशिश करांगे कि जिहड़ी सियासी धिरां एक दूजे ते इल्जाम तराशियां करदियां ने एक दूजे ते हमले करदियां ने सच कौन बोल रहा है झूठ कौन बोल रहा है छोटे जिहे ब्रेक तों बाद ਸਾਬਕਾ ਮੁੱਖ ਮੰਤਰੀ ਬਾਦਲ ਨੇ ਚੋਣ ਅਤੇ ਬਜਟ ਦੇ ਵਾਅਦਿਆਂ 'ਤੇ ਕਿਸ ਲਈ ਦਿੱਤਾ ਇਹ ਬਿਆਨ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਮਦਨਦੀਪ ਜੀ ਸਾਰੀ ਸਿਆਸੀ ਤਰ੍ਹਾਂ ਕਹਿ ਰਹੀਆਂ ਤਾਂ ਸੱਚ ਬੋਲਦੀਆਂ ਨੇ ਬਾਕੀ ਸਾਰੇ ਝੂਠ ਬੋਲਦੇ ਇਹ ਝੂਠਾ ਕੌਣ ਹੈ ਸੱਚਾ ਕੌਣ ਹੈ ਕਿਸੇ ਬਦਵਾ ਹੁਣ ਮੈਨੂੰ ਵਿੱਚ ਵਿੱਚ ਟੋਕ ਰਿਹਾ ਸੀ ਅਕਾਲੀ ਦਲ ਦੇ ਬੁਲਾਰੇ ਨੇ ਬੜੇ ਸਿਆਣੇ ਬੰਦੇ ਆ
ਇਹ ਕਹਿੰਦੇ ਜੀ ਵੱਧ ਅਧਿਕਾਰਾਂ ਦਾ ਜਿਹੜਾ ਮਾਮਲਾ ਸੀ ਉਹ ਬਾਦਲ ਸਾਹਿਬ ਨੇ ਚੁੱਕਿਆ ਆ। ਠੀਕ ਹੈ, ਬਾਦਲ ਸਾਹਿਬ ਨੂੰ ਸਿਆਸਤ ਪਿੱਟ ਬੈਠਦੀ ਹੈ, ਪਰ ਜੇ ਵਾਕਈ ਇਮਾਨਦਾਰ ਹੈਗੇ ਸੀ ਉਹ ਤਾਂ ਇੱਕ ਵਾਰ ਵਿਧਾਨ ਸਭਾ ਵਿੱਚ ਤਾਂ ਲਿਆਉਂਦੇ ਇਸ ਮੁੱਦੇ ਨੂੰ, ਜਿਵੇਂ ਕੈਪਟਨ ਅਮਰਿੰਦਰ ਸਿੰਘ ਪਾਣੀਆਂ ਦਾ ਮੁੱਦਾ ਵਿਧਾਨ ਸਭਾ 'ਚ ਲੈ ਕੇ ਆਇਆ। ਹਾਂਜੀ, ਉੱਥੇ ਆ ਕੇ ਬੇਸ਼ੱਕ ਬਾਅਦ 'ਚ ਉਹਦਾ ਜੋ ਵੀ ਅਸਰ ਹੋਇਆ, ਪਰ ਜ਼ਰੂਰਤ ਦਿਖਾਈ ਹੈ ਨਾ, ਇਸ ਤਰ੍ਹਾਂ ਦੀ ਕਿਤੇ ਜ਼ਰੂਰਤ ਤਾਂ ਦਿਖਾਉਣ। ਠੀਕ ਹੈ, ਪਹਿਲੀ ਗੱਲ ਇਹ, ਮਤਲਬ ਕਿ ਜਿਹੜੀ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਹੈਗੀਆਂ ਹੈ ਇਹ ਉਸ ਵੇਲੇ ਦਿੱਤੀਆਂ ਜਾਂਦੀਆਂ ਜਦੋਂ ਉਹ ਸੱਤਾ ਤੋਂ ਬਾਹਰ ਹੁੰਦੇ ਆ। ਪਹਿਲੀ ਗੱਲ ਇਹ ਆ ਵੀ ਆਪਾਂ ਪੰਜਾਬ ਨੂੰ ਇਹਦੇ ਵਿੱਚ ਮੇਨ ਪੰਜਾਬ ਨੂੰ ਲੈਣਾ ਚਾਹੀਦਾ ਸੀ। ਪੰਜਾਬ ਦਾ ਮਾਮਲਾ ਇਹ ਆ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਨੇ ਜਦੋਂ ਚੋਣ ਪ੍ਰਚਾਰ ਕੀਤਾ ਸੀ, ਮੈਨੀਫੈਸਟੋ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਕਿਸਾਨਾਂ ਨੂੰ ਪੈਨਸ਼ਨ ਦੇਵਾਂਗੇ, ਕਿਸਾਨਾਂ ਦੇ ਸਾਰੇ ਕਰਜ਼ ਮੁਆਫ ਕਰਾਂਗੇ। ਠੀਕ ਆ, ਇਸ ਤੋਂ ਇਲਾਵਾ ਇਹਨਾਂ ਨੇ ਕਿਹਾ ਸੀ ਖੁਦਕੁਸ਼ੀਆਂ ਕਰਨ ਵਾਲੇ ਜਿਹੜੇ ਕਿਸਾਨ ਆ ਉਹਨਾਂ ਦੇ ਪਰਿਵਾਰ ਨੂੰ 5 ਲੱਖ ਤੋਂ ਵਧਾ ਕੇ ਰਕਮ 10 ਲੱਖ ਕਰ ਦੇਵਾਂਗੇ। ਮਤਲਬ ਇਸ ਤਰ੍ਹਾਂ ਦੇ ਵਾਅਦੇ ਕੀਤੇ ਗਏ ਜਿਨ੍ਹਾਂ ਨੂੰ ਹਕੀਕਤ 'ਚ ਲਿਆਉਣਾ ਹੀ ਪੋਸੀਬਲ ਨਹੀਂ ਲੱਗਦਾ ਕਿਉਂਕਿ ਹਾਲਾਤ ਬਹੁਤ ਖਰਾਬ ਆ ਪੰਜਾਬ ਦੇ ਖਜ਼ਾਨੇ ਦੇ। ਦੂਜੀ ਗੱਲ ਇਹ ਆ ਵੀ ਪੰਜਾਬ ਨੂੰ ਕਰਜ਼ਾ ਕਿਉਂ ਲੈਣਾ ਪੈ ਰਿਹਾ ਸੈਂਟਰ ਤੋਂ? ਆਪਾਂ ਜੇ ਇਹਦੇ ਵਿੱਚ ਸਿਰਫ ਅਕਾਲੀ ਦਲ ਨੂੰ ਦੋਸ਼ੀ ਠਹਿਰਾਈਏ ਜਾਂ ਕਾਂਗਰਸ ਨੂੰ ਠਹਿਰਾਈਏ, ਜਾਇਜ਼ ਨਹੀਂ ਹੈਗਾ। ਕਰਜ਼ਾ ਲੈਣ ਦੀ ਨੌਬਤ ਆਉਣੀ ਕਿਸੇ ਵੀ ਸਟੇਟ ਵਾਸਤੇ ਇਹ ਬਹੁਤ ਵੱਡੀਆਂ ਮਜਬੂਰੀਆਂ ਹੈ। ਇਹ ਕੋਈ ਕੋਈ ਮੇਰਾ ਨਹੀਂ ਖਿਆਲ ਵੀ ਕੋਈ ਮੁੱਖ ਮੰਤਰੀ ਖਾ ਗਿਆ ਆ ਜਾਂ ਕੋਈ ਸਰਕਾਰ ਖਾ ਗਈ ਹੈ, ਕੋਈ ਖਾ ਕੇ ਨਹੀਂ ਗਿਆ। ਕਰਜ਼ਾ ਲੈਣ ਦੇ ਪਿੱਛੇ ਇੱਕ ਬਹੁਤ ਦੁਖਦਾਈ ਇਤਿਹਾਸ ਕੰਮ ਕਰ ਰਿਹਾ ਪੰਜਾਬ 'ਚ। ਠੀਕ ਹੈ ਨਾ, ਪੰਜਾਬ ਦਾ ਕਿਸਾਨ ਜਦੋਂ ਕਰਜ਼ਾਈ ਹੈ ਤਾਂ ਤੁਸੀਂ ਸਟੇਟ ਨੂੰ ਕਰਜ਼ਾਈ ਕਿਵੇਂ ਨਹੀਂ ਵੇਖੋਗੇ? ਕਿਉਂਕਿ ਪੰਜਾਬ ਦੇ ਕਿਸਾਨ ਨੇ ਭਾਰਤ ਦੇ ਸਮੁੱਚੇ ਜਿਹੜੀ ਵਸੋਂ ਹੈ ਉਹਦਾ ਢਿੱਡ ਭਰਨ ਵਾਸਤੇ ਕੰਮ ਕੀਤਾ ਹੋਇਆ ਹੈ। ਇਸ ਵੇਲੇ ਆਪ ਖੁਦਕੁਸ਼ੀ ਕਰਨ ਲਈ ਮਜਬੂਰ ਆ। ਇੱਥੋਂ ਦੇ ਮੁਜ਼ਾਰੇ ਜਿਹੜੇ ਜਾਂ ਇੱਥੋਂ ਦੇ ਜਿਹੜੇ ਜਿਹੜੇ ਖੇਤ ਮਜ਼ਦੂਰ ਆ ਉਹ ਮਜਬੂਰ ਹੋਏ ਪਏ ਆ ਖੁਦਕੁਸ਼ੀਆਂ ਕਰਨ ਲਈ, ਕਿਉਂਕਿ ਜੇ ਕਿਸਾਨ ਦੀ ਹਾਲਤ ਠੀਕ ਨਹੀਂ ਹੈਗੀ ਤਾਂ ਖੇਤ ਮਜ਼ਦੂਰ ਦੀ ਹਾਲਤ ਵੀ ਖਰਾਬ ਹੋਏਗੀ। ਸੋ ਇਹ ਮਾਮਲੇ ਜਿਹੜੇ ਹੈਗੇ ਆ ਚੋਣ ਮੈਨੀਫੈਸਟੋ ਦੇ ਵਿੱਚ ਇਹਨਾਂ ਮਾਮਲਿਆਂ ਨੂੰ ਟੌਪ 'ਤੇ ਲਿਆ ਕੇ ਡਿਸਕਸ਼ਨ ਕਰਨਾ ਚਾਹੀਦਾ। ਜਦੋਂ ਤੱਕ ਕਿਸਾਨਾਂ ਦੀ ਹਾਲਤ ਠੀਕ ਨਹੀਂ ਹੋਏਗੀ ਸਟੇਟ ਦੀ ਹਾਲਤ ਠੀਕ ਨਹੀਂ ਹੋ ਸਕਦੀ, ਕਿਉਂਕਿ ਇਹ ਖੇਤੀ ਪ੍ਰਧਾਨ ਸੂਬਾ ਆ। ਤੁਹਾਨੂੰ ਇਹ ਸ਼ਾਇਦ ਯਾਦ ਨਹੀਂ ਜਾਂ ਤੁਸੀਂ ਪੜ੍ਹਿਆ ਨਹੀਂ ਕਿ ਰਾਜਸਥਾਨ ਦੇ ਵਿੱਚ ਸੀਕਰ ਦੇ ਇਲਾਕੇ ਦੇ ਵਿੱਚ ਕਿਸਾਨਾਂ ਨੇ ਜਦੋਂ ਮੂਵਮੈਂਟ ਖੜੀ ਕੀਤੀ ਸੀ ਤਾਂ ਉੱਥੋਂ ਦੇ ਸਾਰੇ ਦੁਕਾਨਦਾਰ, ਰਕਸ਼ਾ ਚਾਲਕ, ਟੈਕਸੀ ਚਾਲਕ ਸਾਰੇ ਕਿਸਾਨਾਂ ਨਾਲ ਆ ਕੇ ਖੜ੍ਹ ਗਏ ਸੀ। ਲੋਕਾਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਕਿਸਾਨਾਂ 'ਚ ਕਿਉਂ ਇਹਨਾਂ ਦੇ ਸੰਘਰਸ਼ ਸ਼ਾਮਿਲ ਹੋਏ ਹੋ? ਉਹ ਕਹਿੰਦੇ ਵੀ ਜਿਨ੍ਹਾਂ ਨੇ ਸਾਨੂੰ ਪੈਸੇ ਦੇਣੇ ਆ, ਜਿਨ੍ਹਾਂ ਤੋਂ ਅਸੀਂ ਕਮਾਈ ਕਰਨੀ ਹੈ, ਉਹਨਾਂ ਦੀ ਹਾਲਤ ਠੀਕ ਨਹੀਂ ਤਾਂ ਸਾਨੂੰ ਰੋਟੀ ਕਿੱਥੋਂ ਮਿਲੂਗੀ? ਬਿਲਕੁਲ। ਸੋ ਜੇ ਕਿਸਾਨ ਪੰਜਾਬ ਦਾ ਦੁਖੀ ਹੈ, ਤੰਗ ਆ, ਤਾਂ ਪੰਜਾਬ ਸਾਰਾ ਤੰਗ ਆ, ਪੰਜਾਬ ਦਾ ਸਾਰਾ ਕਾਰੋਬਾਰ ਪ੍ਰਭਾਵਿਤ ਹੋਣਾ ਆ। ਸੋ ਇਹ ਤੁਹਾਡੇ ਮੁੱਦੇ ਦੇ ਵਿੱਚ ਮੈਂ ਕਹਿੰਦਾ ਵੀ ਇਹ ਪਹਿਲ ਦੇ ਆਧਾਰ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ ਔਰ ਇਹ ਮੈਨੀਫੈਸਟੋ ਬਿਲਕੁਲ ਡਾਕੂਮੈਂਟ ਜਿਹੜਾ ਲੀਗਲ ਡਾਕੂਮੈਂਟ ਹੈ। ਇੱਕ ਚੀਜ਼ ਮੈਂ ਐਡ ਕਰਨਾ ਚਾਹਾਂਗਾ, ਕਾਨੂੰਨ ਬਣਨ ਦੇ ਨਾਲ ਕੀ ਬਦਲਾ ਆ ਜਾਵੇਗਾ? ਇਕੱਲਾ ਕਾਨੂੰਨ ਜੇ ਬਣਾ ਦਿਆ ਜਾਵੇ ਬਹੁਤ ਫਰਕ ਪਏਗਾ। ਐਂਡ ਮੈਂ ਕਹਿੰਦਾ ਕਿ ਜੇ ਵਾਅਦੇ ਤਾਂ ਨਹੀਂ ਕਰਨਗੇ ਨਾ ਝੂਠੇ, ਜੇ ਸਿਰਫ ਐਸੇ ਪਾਸੇ ਐਫਰਟਸ ਨਹੀਂ ਕਰਨੇ ਤਾਂ ਕਈ ਇਹੋ ਜਿਹੇ ਦੇਸ਼ ਨੇ ਜਿੱਥੇ ਮਤਲਬ ਇੱਕ ਇਹੋ ਜਿਹਾ ਲਾਜ਼ ਹੈਗੇ ਹੈ ਕਿ ਉਹ ਚੈਕਿੰਗ ਰੱਖਦੇ ਆ। ਫੋਰ ਐਗਜ਼ਾਮਪਲ ਜਿਵੇਂ ਯੂਰੋਪੀਅਨ ਕੰਟਰੀਜ਼ ਹੈ, ਉੱਥੇ ਕੋਰਟ ਆਫ ਆਡਿਟ ਪੈਂਦਾ। ਮਤਲਬ ਜੋ ਵੀ ਤੁਸੀਂ ਚੁਣਾਵੀ ਵਾਅਦੇ ਕਰਨੇ ਮੈਨੀਫੈਸਟੋ ਦੇ ਵਿੱਚ, ਉਸ ਕੋਰਟ ਆਫ ਆਡਿਟ ਕੋਲ ਜਾਂਦੇ ਕਿ ਫਾਈਨੈਂਸ਼ੀਅਲੀ ਪੋਸੀਬਲ ਵੀ ਹੈ ਕਿ ਨਹੀਂ ਹੈ, ਉਸ ਤੋਂ ਬਾਅਦ ਉਹ ਵਾਅਦਾ ਪਾਸ ਹੁੰਦਾ। ਏਦਾਂ ਹੀ ਭੂਟਾਨ ਹੈ, ਭੂਟਾਨ ਸਾਡੇ ਤੋਂ ਕਿੰਨਾ ਛੋਟਾ ਹੈ, ਉੱਥੇ ਵੀ ਇੱਕ ਮਤਲਬ ਅਪਰੂਵਲ ਕਮੇਟੀ ਹੈ। ਠੀਕ ਹੈ, ਉਹ ਅਪਰੂਵਲ ਕਮੇਟੀ ਕੋਲ ਪਹਿਲਾਂ ਮੈਨੀਫੈਸਟੋ ਜਾਂਦਾ, ਉਹ ਪਹਿਲਾਂ ਚੈੱਕ ਕਰਦੀ ਹੈ ਕਿ ਰਿਲੀਜਨ ਦੇ ਬੇਸ 'ਤੇ ਤਾਂ ਨਹੀਂ ਕੋਈ ਵੋਟ ਮੰਗ ਰਿਹਾ, ਜਾਂ ਪਲੇਸ ਆਫ ਬਰਥ ਦੇ ਜਾਂ ਰੀਜਨ ਦੇ ਕਰਕੇ ਤਾਂ ਨਹੀਂ ਵੋਟ ਮੰਗ ਰਿਹਾ। ਏਦਾਂ ਹੀ ਮੈਕਸੀਕੋ 'ਚ ਵੀ ਇੱਕ ਫੈਡਰਲ ਇਲੈਕਟੋਰਲ ਇੰਸਟੀਟਿਊਟ ਹੈ। ਸੋ ਮਤਲਬ ਜੇ ਤੁਸੀਂ ਨਹੀਂ ਵੀ ਪੂਰਾ ਇੱਕ ਫੁੱਲ ਫਲੈਜਡ ਲਾਅ ਬਣਾਉਣਾ, ਠੀਕ ਹੈ, ਤੇ ਤੁਸੀਂ ਇਹੋ ਜਿਹੇ ਥੋੜੇ ਜਿਹੇ ਚੈੱਕਸ ਐਂਡ ਬੈਲੈਂਸਿਸ ਰੱਖ ਸਕਦੇ ਹੋ। ਸਕੈਨਰ ਰੱਖਿਆ ਜਾ ਸਕਦਾ ਹੈ। ਗ੍ਰੇਵਾਲ ਸਾਹਿਬ, ਇਹ ਸਕੈਨਰ, ਇਹ ਚੈੱਕ ਰੱਖਣ ਵਿੱਚ ਵੀ ਕੋਈ ਦਿੱਕਤ ਹੈ? ਕਾਨੂੰਨ ਬਣਾਉਣ ਇੱਕ ਲੰਮਾ ਪ੍ਰੋਸੈਸ ਹੋ ਸਕਦਾ ਹੈ, ਇਹਦੇ 'ਚ ਕੋਈ ਦਿੱਕਤ ਨਹੀਂ। ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਕਿ ਜਿਹੜਾ ਅਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ 'ਤੇ ਡਿਸਕਸ਼ਨ ਕਰ ਰਹੇ ਨਾ, ਉਹਨਾਂ ਨੇ ਜੋ ਬਿਆਨ ਦਿੱਤਾ, ਉਹਨਾਂ ਦੀ ਜਿੰਨੀ ਰਾਜਨੀਤੀ ਆ ਉਨੀ ਸਾਡੀ ਉਮਰ ਆ, ਉਹਨਾਂ ਦਾ ਬਹੁਤ ਵੱਡਾ ਐਕਸਪੀਰੀਅੰਸ ਆ ਔਰ ਆਪਣੇ ਆਪ 'ਚ ਇੱਕ ਸੰਸਥਾਨ ਹੈ। ਬਿਲਕੁਲ, ਔਰ ਉਹਨਾਂ ਨੇ ਜਿਹੜੀ ਗੱਲ ਕਹੀ ਹੋਣੀ ਆ ਉਹ ਬਹੁਤ ਸੋਚ ਸਮਝ ਕੇ ਔਰ ਵਿਚਾਰ ਤੋਂ ਬਾਅਦ ਉਹ ਕਹਿੰਦੇ ਆ। ਠੀਕ, ਉਹਦੇ 'ਤੇ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਔਰ ਦੂਸਰੀ ਗੱਲ, ਜਿਹੜੇ ਇਹਨਾਂ ਨੇ ਜਸਤੇਜ ਜੀ ਨੇ ਗੱਲ ਕਹੀ ਆ ਉਹ ਬਿਲਕੁਲ ਸਹੀ ਆ, ਉਹ ਚੈੱਕਸ ਐਂਡ ਬੈਲੈਂਸਿਸ ਹੋਣੇ ਚਾਹੀਦੇ ਨੇ ਔਰ ਜੇ ਅਸੀਂ ਉਹ ਨਹੀਂ ਕਰਾਂਗੇ ਤਾਂ ਇੱਥੇ ਸੱਚਾਈ ਨਹੀਂ ਆਉਣੀ ਪੋਲੀਟਿਕਸ ਦੇ ਅੰਦਰ, ਲੋਕ ਝੂਠੇ ਵਾਅਦੇ ਕਰਦੇ ਰਹਿਣਗੇ। ਇਸ ਵਾਰ ਪੰਜਾਬ ਦੇ ਅੰਦਰ ਜੋ ਹੋਇਆ ਉਹ ਇਹੀ ਹੋਇਆ ਕਿ ਜਦੋਂ ਮੁੱਖ ਮੰਤਰੀ ਜਿਹੜੇ ਨੇ ਅੱਜ, ਇਹ ਪਹਿਲਾਂ ਵੀ ਮੁੱਖ ਮੰਤਰੀ ਰਹੇ, ਵਿੱਤ ਮੰਤਰੀ ਪਹਿਲਾਂ ਵੀ ਵਿੱਤ ਮੰਤਰੀ ਰਹੇ, ਉਹਨਾਂ ਨੂੰ ਪੰਜਾਬ ਦੇ ਪੂਰੇ ਹਾਲਾਤ ਪਤਾ ਸੀ।
ਉਸ ਦੇ ਬਾਵਜੂਦ ਉਹਨਾਂ ਨੇ ਜਾਣ ਬੁੱਝ ਕੇ ਝੂਠੇ ਵਾਅਦੇ ਕਰਤੇ ਤੇ ਉਹ ਘੱਟ ਤੋਂ ਘੱਟ ਬੰਦ ਹੋ ਜਾਣਗੇ, ਵੋਟਰਸ ਜਿਹੜੇ ਆ ਉਹ ਝੀਟ ਨਹੀਂ ਹੋਣਗੇ। ਇਸ ਲਈ ਇਹ ਜ਼ਰੂਰ ਹੋਣਾ ਚਾਹੀਦਾ, ਇਹ ਪਾਰਟੀ ਲਾਈਨ ਤੋਂ ਹਟ ਕੇ ਗੱਲ ਹੋਣੀ ਚਾਹੀਦੀ ਹੈ ਤੇ ਸਾਰਿਆਂ ਨੂੰ ਸਹਿਮਤ ਹੋਣਾ ਚਾਹੀਦਾ। ਗਗਨ ਜੀ ਇੱਕ ਚੀਜ਼ ਮੈਂ ਐਡ ਕਰਨਾ ਚਾਹਾਂਗਾ, ਕੁਝ ਕੰਟਰੀਜ਼ 'ਚ ਇੱਕ ਇਹ ਵੀ ਪ੍ਰੋਸੈਸ ਹੈ ਵੀ ਜਿਹੜੀ ਸਰਕਾਰ ਰਹੀ ਹੈ ਜੇ ਉਹ ਅਗਲਾ ਇਲੈਕਸ਼ਨ ਕੰਟੈਸਟ ਕਰ ਰਹੀ ਹੈ ਤਾਂ ਇੱਕ ਵਾਈਟ ਪੇਪਰ ਦੇਗੀ ਪ੍ਰੋਫਿਟ ਐਂਡ ਲੋਸ ਤੇ। ਜਨਰਲੀ ਕੀ ਹੁੰਦਾ ਹੈ, ਜਿਹੜੀਆਂ ਤਾਂ ਸਰਕਾਰਾਂ ਇਲੈਕਸ਼ਨ ਲੜ ਰਹੀਆਂ ਹੁੰਦੀਆਂ, ਜਿਵੇਂ ਹੁਣ ਬੀਜੇਪੀ ਸੈਂਟਰ 'ਚ ਦੁਬਾਰਾ ਲੜੇਗੀ, ਅਸੀਂ ਆਹ ਕਰਤਾ ਅਸੀਂ ਉਹ ਕਰਤਾ, ਜਿੱਥੇ ਜਿੱਥੇ ਲੋਸ ਹੋਇਆ ਉਹ ਨਹੀਂ ਦੱਸਣਗੇ। ਮੇਰੇ ਨਾਲ ਐਗਰੀ ਕਰੋਗੇ? ਅਕਾਲੀ ਜੇ ਗਏ ਸੀ ਅਸੀਂ ਸੜਕਾਂ ਬਣਾਤੀਆਂ ਅਸੀਂ ਇਹ ਕਰਤਾ ਵਾਟ ਨਾਟ, ਇਹ ਵੀ ਇੱਕ ਪ੍ਰੋਸੈਸ ਹੋਣਾ ਚਾਹੀਦਾ ਵੀ ਜਿਹੜੀ ਸਰਕਾਰ ਦੁਬਾਰਾ ਕੰਟੈਸਟ ਕਰ ਰਹੀ ਹੈ ਉਹ ਪਹਿਲਾਂ ਵਾਈਟ ਪੇਪਰ ਲੈ ਕੇ ਆਵੇ ਵੀ ਕਿੱਥੇ ਅਸੀਂ ਲੋਸ 'ਚ ਰਹੇ ਹਾਂ ਤੇ ਕਿੱਥੇ ਅਸੀਂ ਪ੍ਰੋਫਿਟ 'ਚ ਰਹੇ ਹਾਂ। ਤਾਂ ਤਾਂ ਮੈਂ ਕਹਿੰਦਾ ਬਾਦਲ ਸਾਹਿਬ ਹੁਣ ਆਹ ਕਹਿਣ ਇਸ ਗੱਲ ਨੂੰ ਮੰਨਣੇ, ਅਸੀਂ ਸਾਡੀ ਸਰਕਾਰ ਜਦੋਂ 5 ਸਾਲ ਬਾਅਦ ਦੁਬਾਰਾ, ਇੱਕ ਮਿੰਟ ਸਾਡੀ ਸਰਕਾਰ ਜਦੋਂ 5 ਸਾਲ ਬਾਅਦ ਦੁਬਾਰਾ ਜਾਏਗੀ ਮੈਂ ਐਗਰੀ ਕਰਦਾ ਵੀ ਵਾਈਟ ਪੇਪਰ ਕੈਪਟਨ ਸਾਹਿਬ ਆਪਦੀ ਸਰਕਾਰ ਤੋਂ ਦੇ ਦੇਣਗੇ, ਆਹ ਮੋਦੀ ਵਾਲੇ ਦੇਣਗੇ, ਜਦੋਂ ਤੱਕ ਅਪੋਜੀਸ਼ਨ ਮਜ਼ਬੂਤ ਨਹੀਂ ਸੀ ਭਾਰਤ 'ਚ ਤੁਸੀਂ ਕੱਖ ਨਹੀਂ ਕੀਤਾ ਭਾਰਤ ਦਾ। ਕਾਂਗਰਸ ਪਾਰਟੀ ਨੇ ਜਦੋਂ ਅਪੋਜੀਸ਼ਨ ਮਜ਼ਬੂਤ ਹੋਈ ਆ ਤਾਂ ਸੂਬਿਆਂ ਨੂੰ ਪੈਸਾ ਸੈਂਟਰ ਤੋਂ ਮਿਲਣ ਲੱਗਿਆ। ਸਾਡੀਆਂ ਹੀ ਚੱਕ ਕੇ ਲੈ ਗਏ ਮਨਜੀਤ ਜੀ, ਮੋਦੀ ਸਾਹਿਬ ਕੋਲ ਨਹੀਂ ਤਾਂ ਸਾਡੀ ਗਲਤੀ ਹੋ ਗਈ ਹੈ। ਉਹ ਹਰ ਸਾਲ ਤੁਹਾਡੀ ਜਿਸ ਦੇ ਵਿੱਚ ਬਜਟ ਤੇ ਬਹਿਸ ਹੈ, ਉਹ ਤਾਂ ਹਰ ਸਰਕਾਰ ਇਦਾਂ ਹੀ ਕਰਦੀ ਹੈ, ਉਸੇ ਨੂੰ ਅੱਗੇ ਲੈ ਕੇ ਚੱਲਦੀ ਹੈ। ਵਾਅਦੇ ਪੂਰੇ ਹੁੰਦੇ ਨਹੀਂ, ਮੈਂ ਪਿਛਲੇ ਕਿੰਨੇ ਬਜਟ ਆਏ ਹੈ ਉਹਨਾਂ 'ਚੋਂ ਕਿੰਨੇ ਬਜਟ ਪੂਰੇ ਹੋ ਗਏ? ਇਹ ਜਿਹੜਾ ਸਕੈਨਰ ਵਾਲੀ ਗੱਲ ਹੋ ਰਹੀ ਹੈ, ਵਾਈਟ ਪੇਪਰ ਦੀ ਗੱਲ ਹੋ ਰਹੀ ਹੈ, ਕਿਸ ਤਰੀਕੇ ਸਮਝੀਏ? ਬਜਟ ਵੀ ਜਿਹੜਾ ਜਿਵੇਂ ਹੁਣ ਆਪਾਂ ਇੱਕ ਮੁੱਦਾ ਉਠਾਇਆ ਸੀ ਕਿ ਅਖੀਰਲੇ ਸਾਲ ਆ ਗੱਲਾਂ ਯਾਦ ਆਈਆਂ, ਅਸਲ 'ਚ ਡੈਮੋਕ੍ਰੇਸੀ ਦਾ ਨਾ ਜਿਹੜੀਆਂ ਸਿਆਸੀ ਪਾਰਟੀਆਂ ਹੈ ਅਤੇ ਆਮ ਅਸੀਂ ਲੋਕ ਵੀ ਬਹਿਸ ਕਰਨ ਵਾਲੇ ਵੀ ਅਸੀਂ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਹਾਂ। ਬਜਟ ਜਿਹੜਾ ਤਿਆਰ ਕੀਤਾ ਜਾਂਦਾ ਅਖੀਰਲੇ ਸਾਲ ਜਿਹਨੂੰ ਇਹ ਪੂਰਨ ਬਜਟ ਕਹਿੰਦੇ ਆ, ਉਹ ਅਗਲੀਆਂ ਆਉਣ ਵਾਲੀਆਂ ਚੋਣਾਂ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ, ਜਿਵੇਂ ਚੋਣ ਮੈਨੀਫੈਸਟੋ ਕੀਤਾ ਜਾਂਦਾ। ਇਹ ਚੋਣ ਮੈਨੀਫੈਸਟੋ ਅਤੇ ਬਜਟ ਦੇ ਜਿਹੜਾ ਨੇਚਰ ਆ, ਸਿਆਸੀ ਨੇਚਰ ਜਿਹੜੀ ਹੈਗੀ ਹੈ ਉਹ ਇੱਕੋ ਜਿਹੀ ਹੈ, ਉਹਦੇ 'ਚ ਕੋਈ ਵੱਖਰਾਪਨ ਨਹੀਂ ਹੈਗਾ। ਬਾਦਲ ਸਾਹਿਬ ਨੇ ਇਹ ਮਾਮਲਾ ਚੱਕਿਆ ਆ, ਇਹ ਮਾਮਲਾ ਚੱਕਿਆ, ਇਸ ਮਾਮਲੇ ਦੇ ਉੱਤੇ ਜਾਂ ਤਾਂ ਹਰਸਿਮਰਤ ਕੌਰ ਹੋਣੀ ਉੱਥੋਂ ਰਿਜ਼ਾਈਨ ਕਰਨ ਸਰਕਾਰ ਦੇ ਵਿੱਚੋਂ ਕਿ ਤੁਸੀਂ ਡਾਕੂਮੈਂਟ ਬਣਾਓ ਜਾਂ ਮੈਂ ਰਿਜ਼ਾਈਨ ਕਰਾਂਗੀ, ਜਾਂ ਤਾਂ ਉਹਨਾਂ ਨੂੰ ਮਜਬੂਰ ਕਰਨ। ਤੇ ਜੇ ਮਤਲਬ ਹੈ ਕਿ ਸਿਰਫ ਕੈਮਰੇ ਦੇ ਸਾਹਮਣੇ ਖੜ ਕੇ ਗੱਲ ਕਰਨੀ ਹੈ ਇਹਦੀ ਕੋਈ ਇੰਪੋਰਟੈਂਸ ਨਹੀਂ ਹੈਗੀ, ਇੰਨੀ ਕੁ ਇੰਪੋਰਟੈਂਸ ਹੋਏਗੀ ਕਿ ਬਾਦਲ ਸਾਹਿਬ ਨੇ ਕਿਹਾ ਜਿਵੇਂ ਅਸੀਂ ਕਹਿ ਰਹੇ ਹਾਂ, ਪਰ ਬਾਦਲ ਸਾਹਿਬ ਦੇ ਮੂੰਹ 'ਚੋਂ ਨਿਕਲੀ ਕੋਈ ਵੀ ਗੱਲ ਨੂੰ ਅਸੀਂ ਐਂ ਨਾ ਲੈ ਲਈਏ ਵੀ ਉਹ ਧਾਰਮਿਕ ਪੋਥੀ ਦੇ ਵਿੱਚ ਕਹੀ ਗਈ ਤਾਂ ਉਹਨੂੰ ਅਸੀਂ ਚੇਂਜ ਨਹੀਂ ਕਰ ਸਕਦੇ, ਅਸੀਂ ਕ੍ਰਿਟੀਸਾਈਜ਼ ਨਹੀਂ ਕਰ ਸਕਦੇ। ਮੈਂ ਇਹਦੇ ਖਿਲਾਫ਼ ਹਾਂ, ਰਾਜਨੀਤਿਕ ਜਿਹੜੇ ਬੰਦੇ ਹੈਗੇ ਆ ਚਾਹੇ ਉਹ ਜਿੰਨੀ ਮਰਜ਼ੀ ਉਮਰ ਦੇ ਹੋਣ, ਉਹ ਸਿਆਸੀ ਹੈਗੇ ਆ, ਉਹਨਾਂ ਦੀ ਭਾਵੇਂ 100 ਸਾਲ ਦੀ ਉਮਰ ਹੋਵੇ, ਇਹ ਜ਼ਰੂਰੀ ਨਹੀਂ ਹੈ ਕਿ 25 ਸਾਲ ਦੇ ਬੰਦੇ ਨੂੰ ਰਾਜਨੀਤੀ ਦੀ ਸਮਝ ਨਹੀਂ ਆ ਰਹੀ ਜਾਂ ਮੁੱਦਿਆਂ ਬਾਰੇ ਪਤਾ ਨਹੀਂ। ਹੋ ਸਕਦਾ 25 ਸਾਲ ਵਾਲੇ ਦਾ ਦਿਮਾਗ ਜ਼ਿਆਦਾ ਕੰਮ ਕਰ ਰਹੇ ਹੋ ਬਾਦਲ ਸਾਹਿਬ ਨਾਲੋਂ, ਇਹ ਮਾਮਲੇ ਬਿਲਕੁਲ ਇਹ ਠੀਕ ਨਹੀਂ ਹੈਗੇ। ਮੈਂ ਸਮਝਦਾ ਹਾਂ ਕਿ ਇਸ ਤਰ੍ਹਾਂ ਦੇ ਸ਼ੋਸ਼ੇ ਚਲਾਉਣ ਦੀ ਥਾਂ ਤੇ ਬਾਦਲ ਸਾਹਿਬ ਸਟੈਪ ਚੱਕਦੇ ਇੱਕ ਮਿੰਟ ਗੱਲ ਕਰ ਲੈਣ ਦੋ। ਮੈਂ ਕਹਿ ਰਿਹਾ ਅਕਾਲੀ ਦਲ ਬਾਦਲ ਸਾਹਿਬ ਦੀ ਅਗਵਾਈ ਹੇਠ ਦਿੱਲੀ ਜਾ ਕੇ ਬੈਠਣ, ਧਰਨਾ ਦੇਣ, ਉਹਨਾਂ ਨੂੰ ਕਹਿਣ ਕਿ ਇਹਨੂੰ ਲੀਗਲ ਡਾਕੂਮੈਂਟ ਬਣਾਇਆ ਜਾਏ, ਬੇਸ਼ੱਕ ਨਾ ਬਣਾਉਣ ਪਰ ਇੱਕ ਸਟੈਪ ਚੱਕਣ, ਤਾਂ ਸਵਾਦ ਆ। ਜੇ ਆਪਾਂ ਕਹੀਏ ਵੀ ਸਿਰਫ ਕੈਮਰਾ ਦੇ ਸਾਹਮਣੇ ਗੱਲ ਚੱਕਣੀ ਆ, ਹੋਵੇ ਕੋਈ ਸਟੈਪ ਚੱਕਿਆ, ਅਸੀਂ ਚੰਡੀਗੜ੍ਹ ਕਈ ਵਾਰ ਪੰਜਾਬ ਨੂੰ ਦੇਣ ਦੀ ਗੱਲ ਕਹਿ ਚੁੱਕੇ ਹਾਂ। ਮੈਂ ਛੋਟੀ ਗੱਲ ਕਰੂੰਗਾ, ਮਦਨ ਜੀ ਨੇ ਬੜੀ ਵਧੀਆ ਗੱਲ ਕਹੀ ਆ, ਪਰ ਮੈਂ ਇੱਕ ਗੱਲ ਨਾਲ ਡਿਸਐਗਰੀ ਆ ਉਹਨਾਂ ਦੇ ਕਿ ਜੋ ਹੁਣ ਵਰਤਾਰਾ ਪੰਜਾਬ 'ਚ ਵਾਪਰ ਰਿਹਾ, ਇਹ ਕਹਿੰਦੇ ਆ ਕਿ ਅਕਾਲੀਆਂ ਨੇ 20 ਮੈਨੀਫੈਸਟੋ ਕੀਤੇ ਲਾਗੂ ਨਹੀਂ ਕੀਤੇ, ਇੱਕ ਗੱਲ ਦੱਸੋ ਸਾਡਾ ਬਿੱਲ ਨਹੀਂ, ਤੁਸੀਂ ਠੀਕ ਹੈ, ਤੁਸੀਂ ਸਾਰੀ ਗੱਲ ਤੁਸੀਂ ਇਹ ਮੰਗ ਲੈ ਕੇ ਸੈਂਟਰ ਕੋਲ ਜਾ ਕੇ ਉਹਨਾਂ ਤੇ ਦਬਾਅ ਪਾਓਗੇ, ਜਿਹੜਾ ਮੇਨ ਗੱਲ ਹੋ ਰਹੀ ਹੈ ਬਿਆਨ ਦੀ। ਸੁਣੋ ਮੇਰੀ ਗੱਲ, ਬਿਆਨ ਨਹੀਂ ਐਕਸ਼ਨ। ਨਹੀਂ ਨਹੀਂ ਸੁਣੋ, ਬਾਦਲ ਸਾਹਿਬ ਨੇ ਅੱਜ ਤੱਕ ਦੀ ਹਿਸਟਰੀ ਕਰ ਲਓ, ਬਾਦਲ ਸਾਹਿਬ ਦੀ ਜ਼ਿੰਦਗੀ ਦੀ, ਜੋ ਉਹਨਾਂ ਨੇ ਕਿਹਾ ਹਿਸਟਰੀ ਵਿੱਚ, ਨਹੀਂ ਜੋ ਉਹਨਾਂ ਨੇ ਕਿਹਾ ਉਹ ਤੇ ਪਹਿਰਾ ਦਿੰਦੇ ਆ, ਫਿਊਚਰ ਦੀ ਉਹਨਾਂ ਨੇ ਕਿਹਾ ਉਹ ਤੇ ਪਹਿਰਾ ਦਿੰਦੇ ਆ। ਅਸੀਂ ਫਿਊਚਰ ਦੀ ਗੱਲ ਕਰੀਏ, ਫਿਊਚਰ ਦੀ ਪ੍ਰੈਜ਼ੈਂਟ ਦੀ ਗੱਲ ਕਰੀਏ, ਮੈਂ ਪ੍ਰੈਜ਼ੈਂਟ ਵਿੱਚ ਜਿਹੜਾ ਬਿਆਨ ਦਿੱਤਾ ਉਸ ਨੂੰ ਕਿਵੇਂ ਇੰਪਲੀਮੈਂਟ ਕਰਾਇਆ ਜਾਵੇ? ਚੰਡੀਗੜ੍ਹ ਪੰਜਾਬ ਨੂੰ ਦਵਾਤਾ ਆ, ਕਿਹਨੇ ਦੇਣਾ ਸੀ ਜੀ? ਉਹ ਬਾਦਲ ਸਾਹਿਬ ਨੇ ਦੇਣਾ ਸੀ। ਚਲੋ ਬਾਦਲ ਸਾਹਿਬ ਨੇ ਲੜਾਈ ਲੜੀ ਔਖਾ ਹੋ ਜਾਂਦਾ ਹੈ ਜਿਹੜਾ ਭਰੀਆ ਜਵਾਬ ਸ਼ਾਇਦ ਨਹੀਂ ਆਉਂਦਾ ਜੀ। ਸਟੇਜ ਬਹੁਤ ਸ਼ੁਕਰੀਆ ਪੰਜਾਬੀ ਸੁਪਰੀਆ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹਰਜੀਤ ਸਿੰਘ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਟੀਨਾ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਦਨਦੀਪ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਇਸ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਬਿਆਨ ਜਿਹੜੇ ਨੇ, ਬਿਆਨ ਦਿੱਤੇ ਜਾ ਸਕਦੇ ਉਹ
ਔਨ ਰਿਕਾਰਡ ਵੀ ਦਿੱਤੇ ਜਾ ਸਕਦੇ ਆ, ਔਫ ਰਿਕਾਰਡ ਵੀ ਦਿੱਤੇ ਜਾ ਸਕਦੇ ਆ, ਪਰ ਉਸ ਬਿਆਨ ਨੂੰ ਲਾਗੂ ਕਰਵਾਉਣ ਦੇ ਲਈ ਕਦਮ ਕੀ ਚੁੱਕੇ ਜਾਂਦੇ ਆ? ਸਵਾਲ ਇਹ ਹੈ, ਔਰ ਸਵਾਲ ਇਹੀ ਸਭ ਤੋਂ ਵੱਡਾ ਹੈ ਕਿ ਸਿਰਫ ਬਿਆਨਾਂ ਲਈ ਬਿਆਨ ਨਹੀਂ, ਜੇਕਰ ਉਹ ਬਿਆਨ ਸਾਬਿਤ ਕਰਨ ਲਈ ਤਾਂ ਕੋਈ ਕਦਮ ਵੀ ਚੁੱਕਿਆ ਜਾਵੇ। ਟੂ ਦਾ ਪੁਆਇੰਟ ਵਿੱਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।